ਪਿੰਜਰ ਭਾਗ ਪੰਜਵਾਂ। ਰਤੋਵਾਲ। ਰਹੀਮੇ ਦੀ ਬੁੱਢੀ ਮਾਂ ਦੀਆਂ ਦੋਵੇਂ ਅੱਖਾਂ ਰਹਿੰਦੀਆਂ ਜਾਂਦੀਆਂ ਸਨ। ਰਹੀਮੇ ਦੀ ਇੱਕ ਤਰੀਮਤ 7 ਮਹੀਨਿਆਂ ਦੀ ਅਲੂਣੀ ਜਿਹੀ ਕੁੜੀ ਛੱਡ ਕੇ ਮਰ ਗਈ ਅਤੇ ਉਹਦੀ ਦੂਜੀ ਤਰੀਮਤ ਦੀ ਸੱਸ ਨਾਲ ਬਣਦੀ ਘੱਟ ਸੀ। ਰਹੀਮੇ ਦੀ ਮਾਂ ਅੱਖੀਆਂ ਨੂੰ ਹੋਰ ਵੀ ਝੁਰਦੀ। ਅਜੇ ਤੱਕ ਉਹਦੇ ਨੈਣ ਪ੍ਰਾਣ ਨਰੋਏ ਰਹੇ ਸਨ। ਉਹ ਚੌਂਕੇ ਦੇ 32 ਕੰਮ ਸਵਾਰਦੀ ਸੀ। ਉਹਨੇ ਲੋਗੜ ਕੱਤ ਕੇ ਦਰੀਆਂ ਨਾਲ ਟਰੰਕ ਭਰ ਛੱਡੇ ਸਨ। ਉਹਨੇ ਮਹੀਨ ਕੱਤ ਕੇ ਦਹੂਤੀਆਂ ਅਤੇ ਚਹੂਤੀਆਂ ਨਾਲ ਘਰ ਭਰ ਛੱਡਿਆ ਸੀ। ਅਜੇ ਤੱਕ ਉਹ ਆਪਣੇ ਬੁੱਢੇ ਹੱਡਾਂ ਨਾਲ ਦਾਣੇ ਛੜ ਲੈਂਦੀ ਸੀ, ਆਟਾ ਪੀ ਲੈਂਦੀ ਸੀ, ਕਪਾਹ ਵੇਲ ਲੈਂਦੀ ਸੀ, ਚਾਹ ਵੇਲੇ ਦੁੱਧ ਦਾ ਰਿੜਕਣਾ ਪਾ ਕੇ ਬਹਿ ਜਾਂਦੀ ਸੀ। ਫਿਰ ਵੀ ਉਹਦੀ ਨੂੰਹ ਕਈ ਨਕਲਾਂ ਲਾਉਂਦੀ ਸੀ ਅਤੇ ਉਹ ਸੋਚਦੀ ਸੀ ਜੇ ਉਹ ਅੱਖਾਂ ਤੋਂ ਮੁਥਾਜ ਹੋ ਗਈ ਤਾਂ ਉਹਨੂੰ ਕਿਸੇ ਮਿੱਟੀ ਦੇ ਠੂਠੇ ਵਿੱਚ ਪਾਣੀ ਵੀ ਨਹੀਂ ਪੁੱਛਣਾ। ਦਿਓਂ ਰਾਤੀ ਝੁਰਦੀ ਰਹੀਮੇ ਦੀ ਮਾਂ ਨੇ ਇੱਕ ਦਿਹਾੜੇ ਭੂਰੋ ਦਾ ਤਰਲਾ ਲਿਆ ਕਿ ਜੇ ਉਹ 15 ਦਿਹਾੜੇ ਉਹਦੇ ਨਾਲ ਚੱਲੇ ਤਾਂ ਉਹ ਆਪਣਾ ਇਲਾਜ ਕਰ ਵੇਖੇ, ਖੌਰੇ ਉਹਦੀ ਸੁਣੀ ਜਾਏ। ਅੰਮਾ, ਉਹ ਸਿਆਣਾ ਕਿੱਥੇ ਰਹਿੰਦਾ ਏ? ਭੂਰੋ ਨੇ ਪੁੱਛਿਆ। ਸਿਆਣਾ ਕਿਤੇ ਨਹੀਂ ਧੀਏ, ਇੱਕ ਬੌਲੀ ਹੈ, ਉਹਨੂੰ ਪੀਰਾਂ ਦੀ ਦੇਣ ਹੈ। ਆਂਦੇ ਨੇ ਉਹਦੇ ਪਾਣੀ ਨਾਲ ਰੋਜ਼ ਸਵੇਰੇ ਨਮਾਜ਼ ਪੜ੍ਹ ਕੇ ਅੱਖਾਂ ਧੋਈਏ ਤਾਂ ਦਿਹਾੜਿਆਂ ਵਿੱਚ ਅੱਖਾਂ ਵੱਲ ਹੋ ਜਾਂਦੀਆਂ ਹਨ। ਸੁਣਿਆ ਏ ਉੱਥੇ ਕਈਆਂ ਦੀਆਂ ਬੰਦ ਹੋਈਆਂ ਅੱਖਾਂ ਵੀ ਖੁੱਲ੍ਹ ਪਈਆਂ ਨੇ। ਬੌਲੀ ਦੀ ਮਿੱਟੀ ਵੀ ਅੱਖਾਂ 'ਤੇ ਲਾਉਂਦੇ ਨੇ। ਕਿੱਥੇ ਵੇ ਅੰਮਾ ਉਹ ਬੌਲੀ? ਰਤੋਵਾਲ ਪਿੰਡ ਵਿੱਚ ਇੱਕ ਸਾਈਂ ਉੱਥੇ ਰਹਿੰਦਾ। ਆਏ ਗਏ ਮਰੀਜ਼ ਲਈ ਉਸ ਬੌਲੀ ਦੇ ਕੁੱਲ ਤੰਬੂ ਲਵਾਇਆ ਹੋਇਆ। ਭੂਰੋ ਦੇ ਕੰਨਾਂ ਵਿੱਚ ਜਿਵੇਂ ਕਿਸੇ ਨੇ ਤੀਲਾ ਚੋਬ ਦਿੱਤਾ ਹੋਵੇ। ਰਤੋਵਾਲ ਛੱਤਵਾਣੀ ਦੀਆਂ ਪੈਲੀਆਂ ਕੋਲ ਖਲੋ ਕੇ ਜਿਸ ਰਤੋਵਾਲ ਨੂੰ ਜਾਂਦੀ ਕੱਚੀ ਸੜਕ ਦਾ ਭੂਰੋ ਮੂੰਹ ਵਹਿੰਦੀ ਹੁੰਦੀ ਸੀ। ਜਿਸ ਸੜਕ ਉੱਤੋਂ ਕਿਸੇ ਨੇ ਭੂਰੋ ਨੂੰ ਲੈਣ ਵਾਸਤੇ ਪੀੜੀ ਹੋਈ ਘੋੜੀ 'ਤੇ ਚੜ੍ਹ ਕੇ ਆਉਣਾ ਸੀ। ਜਿਸ ਸੜਕ ਉੱਤੇ ਪਿੰਡ ਦੇ 4 ਕਹਾਰਾਂ ਨੇ ਭੂਰੋ ਦਾ ਡੋਲਾ ਲੈ ਕੇ ਲੰਘਣਾ ਸੀ। ਰਤੋਵਾਲ। ਭੂਰੋ ਦੇ ਪੈਰਾਂ ਨਾਲ ਕਦੇ ਉਹ ਰਾਹ ਨਾ ਮੈਲੇ ਹੋਏ। ਭੂਰੋ ਨੇ ਅੱਖਾਂ ਨਾਲ ਕਦੇ ਉਹ ਪਿੰਡ ਨਾ ਤੱਕਿਆ। ਭੂਰੋ ਨੂੰ ਇੱਕ ਭੁੱਲਾ ਹੋਇਆ ਨਾਂ ਚੇਤੇ ਆਇਆ, ਰਾਮਚੰਦ। ਭੂਰੋ ਦੇ ਅੰਦਰੋਂ ਇੱਕ ਧੂੰਆਂ ਉੱਠਿਆ ਅਤੇ ਉਹ ਜਿਵੇਂ ਸਾਰੀ ਦੀ ਸਾਰੀ ਉਲਾਂਭਿਆਂ ਨਾਲ ਭਰ ਗਈ। ਇੱਕ ਵਾਰ ਉਸ ਜਣੇ ਦਾ ਮੂੰਹ 'ਤੇ ਵੇਖਾਂ ਕਿਹੋ ਜਿਹਾ ਏ, ਇੱਕ ਵਾਰ ਉਹਦਾ ਪਿੰਡ 'ਤੇ ਵੇਖਾਂ ਕਿਹੋ ਜਿਹਾ ਏ। ਅੱਛਾ ਅੰਮਾ, ਮੈਂ ਤੇਰੇ ਨਾਲ ਚੱਲਾਂਗੀ। ਭੂਰੋ ਦੇ ਮੂੰਹੋਂ ਅਛੋਪਲੇ ਜਿਹੇ ਨਿਕਲ ਗਿਆ। ਫਿਰ ਭੂਰੋ ਸ਼ਰਮਿੰਦੀ ਜਿਹੀ ਹੋ ਕੇ ਉਹਦੇ ਮੂੰਹ ਵੱਲ ਤੱਕਣ ਲੱਗ ਪਈ। ਉਹਨੂੰ ਲੱਗਾ ਜਿਵੇਂ ਰਹੀਮੇ ਦੀ ਮਾਂ ਨੇ ਉਹਦੇ ਅੰਦਰ ਦੀ ਗੱਲ ਬੁੱਝ ਲਈ ਹੋਵੇ। ਸਾਈਂ ਬੱਚੇ ਜੀਣ ਨੀ, ਦੁੱਧੀ ਤੇ ਪੁੱਤਰੀ ਵਾਰ ਨਾ ਆਵੀਂ। ਰਹੀਮੇ ਦੀ ਮਾਂ ਦੇ ਅੰਦਰੋਂ ਅਸੀਸਾਂ ਨਿਕਲੀਆਂ। ਖੌਰੇ ਉਹਦੇ ਜੀਅ ਵਿੱਚ ਵਲੇਲ ਆਇਆ, ਕਦੇ ਉਹਦੀ ਆਪਣੀ ਨੂੰਹ ਵੀ ਏਡਾ ਹੀ ਮਿੱਠਾ ਬੋਲ ਸਕਦੀ। ਅੰਮਾ, ਜਾਵੇਦ ਦੇ ਅੱਬਾ ਨੂੰ ਤੂੰ ਮਨਾਈ, ਮੈਂ ਨਹੀਂਓ ਕਹਿਣਾ। ਭੂਰੋ ਨੇ ਇੱਕ ਲਾਜ ਨਾਲ ਆਖਿਆ। ਲੈ ਹੈ ਖਾਂ, ਉਹ ਮੇਰਾ ਪੁੱਤਰ ਹੈ, ਕਦੇ ਇਨਕਾਰੀ ਹੋ ਸਕਦਾ? ਮੇਰੀ ਖਾਤਰ 4 ਦਿਹਾੜੇ ਔਖੇ ਸੌਖੇ ਕੱਟ ਲਵੇਗਾ, ਬੜੇ ਦਾਈਏ ਨਾਲ ਰਹੀਮੇ ਦੀ ਮਾਂ ਨੇ ਆਖਿਆ। ਭੂਰੋ ਚੰਗੀ ਭਲੀ ਜਾਣਦੀ ਸੀ ਰਸ਼ੀਦਾ ਕਦੇ ਉਹਦੀ ਗੱਲ ਨਹੀਂ ਟਾਲਦਾ, ਪਰ ਰਸ਼ੀਦੇ ਦੇ ਸਾਹਮਣੇ ਰਤੋਵਾਲ ਦਾ ਨਾਂ ਲੈਣਾ ਵੀ ਭੂਰੋ ਨੂੰ ਔਖਾ ਸੀ। ਉਸ ਰਾਤ ਭੂਰੋ ਦੁਚਿੱਤੀਆਂ ਵਿੱਚ ਪਈ ਰਹੀ। ਉਹ ਮੇਰਾ ਕੌਣ ਹੁੰਦਾ ਏ? ਮੈਂ ਤੇ ਅੱਖ ਪੱਟ ਕੇ ਵੀ ਨਹੀਂ ਉਹਦੇ ਵੱਲ ਤੱਕਣਾ। ਪਰਾਇਆ ਮਰਦ, ਮੈਨੂੰ ਉਹਦੇ ਪਿੰਡ ਨਾਲ ਕੀ? ਪਿੰਡ ਵਿੱਚ ਰਹਿੰਦਾ ਏ ਤਾਂ ਪਿਆ ਰਵੇ। ਅੰਮਾ ਆਪਣਾ ਇਲਾਜ ਕਰੇਗੀ, ਫਿਰ ਅਸੀਂ ਮੁੜ ਆਵਾਂਗੇ। ਤੱਤੀਏ ਤੇਰੇ ਹੀ ਅੰਦਰੋਂ ਉਹਦੀਆਂ ਵਲੇਲਾਂ ਉੱਠਦੀਆਂ ਨੇ। ਉਹਨੂੰ ਤੇ ਤੂੰ ਇੱਕ ਭੈੜੇ ਸੁਪਨੇ ਵਾਂਗਰ ਵੀ ਚੇਤੇ ਨਹੀਂ ਹੋਣੀ। ਭੂਰੋ ਸੋਚਦੀ। ਉਸ ਪਿੰਡ ਵਿੱਚ ਜਾ ਕੇ ਰਾਤ ਪੈਂਦਿਆਂ ਹੀ ਉਹਦੇ ਅੰਦਰੋਂ ਜਿਵੇਂ ਕੋਈ ਸੁੱਤੀਆਂ ਹੋਈਆਂ ਕਬਰਾਂ ਨੂੰ ਪੁੱਟੇਗਾ, ਉਹਦੇ ਅੰਦਰੋਂ ਜਿਵੇਂ ਕੋਈ ਮੁਰਦਿਆਂ ਨੂੰ ਜਗਾਏਗਾ। ਇਹਨਾਂ ਖਫਨਾਂ ਨੂੰ ਲਾਹ ਕੇ ਕੀ ਲੈਣਾ ਸੀ? ਉਹ ਰਤੋਵਾਲ ਨੂੰ ਨਾ ਜਾਏ, ਉਹ ਰਤੋਵਾਲ ਦੇ ਰਾਹ ਵੀ ਨਾ ਲੰਘੇ। ਭੂਰੋ ਦੀ ਜ਼ੁਬਾਨੋਂ ਨਾ ਨਿਕਲਦੀ, ਨਾ ਹਾਂ ਨਿਕਲਦੀ। ਜਾਵੇਦ ਪਿਓ ਦਾ ਵਸਾਹ ਨਹੀਂ ਸੀ ਖਾਂਦਾ। ਰਸ਼ੀਦੇ ਨੇ ਉਹਨੂੰ ਨਾਲ ਨਾ ਤੋਰਿਆ। ਦੋਹਾਂ ਤਰੀਮਤਾਂ ਨੂੰ ਅੱਪੜਨ ਵਾਸਤੇ ਰਹੀਮੇ ਹੋਰਾਂ ਦਾ ਇੱਕ ਪੁਰਾਣਾ ਕੰਮੀ ਉਹਨਾਂ ਦੇ ਨਾਲ ਤੁਰਿਆ। ਭੂਰੋ ਛੋਟੇ ਜਾਤਕ ਨੂੰ ਨਾਲ ਲੈ ਗਈ। ਉਹਨਾਂ ਦਾ ਕੰਮੀ ਯੱਕੇ ਦੇ ਅਗਲੇ ਫੱਟੇ 'ਤੇ ਯੱਕੇ ਵਾਲੇ ਦੇ ਨਾਲ ਬਹਿ ਗਿਆ। ਆਪਣਾ ਸਾਰਾ ਨਿੱਕੜ ਸੁੱਕੜ ਪਿੱਛੇ ਧਰ ਕੇ ਭੂਰੋ ਤੇ ਅੰਮਾ ਆਹਮਣੇ ਸਾਹਮਣੇ ਫੱਟੀਆਂ ਉੱਤੇ ਬਹਿ ਗਈਆਂ। ਯੱਕੇ ਦੇ ਪਹਿਲੇ ਹਿਚਕੋਲਿਆਂ ਨਾਲ ਹੀ ਭੂਰੋ ਦਾ ਜਾਤਕ ਉਸ ਦੀ ਝੋਲੀ ਵਿੱਚ ਸੌਂ ਗਿਆ। ਅੱਗੇ ਬੈਠੇ ਹੋਏ ਕੰਮੀ ਨੇ ਉਸ ਦਾ ਜਾਤਕ ਚੁੱਕ ਲਿਆ। ਯੱਕਾ ਰਤੋਵਾਲ ਦੇ ਰਾਹ ਪੈ ਗਿਆ। ਲਾਗੇ ਜਾ ਕੇ ਸਾਰੇ ਜਣੇ ਯੱਕੇ ਵਿੱਚੋਂ ਲੱਥੇ। ਸਾਹਮਣੇ ਹੀ ਸਾਈਂ ਦਾ ਕੋਠਾ ਸੀ। ਤੰਬੂਆਂ ਦੀ ਥਾਂ ਹੁਣ ਸਾਈਂ ਨੇ 2-3 ਨਿੱਕੇ ਕੱਚੇ ਕੋਠੇ ਪਵਾ ਲਏ ਸਨ, ਜਿਨ੍ਹਾਂ ਵਿੱਚ ਦੂਰੋਂ ਪਾਰੋਂ ਆਏ ਹੋਏ ਮੁਸਾਫਰ ਰਹਿੰਦੇ ਸਨ। ਬੌਲੀ ਦੀ ਮਿੱਟੀ, ਬੌਲੀ ਦਾ ਪਾਣੀ ਅੱਖਾਂ ਨੂੰ ਲਾਉਂਦੇ ਸਨ, ਮੁਰਾਦਾਂ ਮੰਗਦੇ ਸਨ।
ਸਾਈਂ ਨੇ ਇਨ੍ਹਾਂ ਨਵੇਂ ਮੁਸਾਫਰਾਂ ਨੂੰ ਇੱਕ ਕੋਠੜੀ ਦਵਾ ਦਿੱਤੀ। ਕਾਮੇ ਨੇ ਸਾਰੀ ਗੰਢ ਪੋਟਲੀ ਕੋਠੜੀ ਵਿੱਚ ਰੱਖੀ ਤੇ ਅੰਮਾ ਨੂੰ ਲੈ ਕੇ ਸਾਈਂ ਕੋਲ ਚਲਿਆ ਗਿਆ। ਭੂਰੋ ਨੇ ਕੋਠੜੀ ਵਿੱਚ ਪਈ ਹੋਈ ਵਾਣ ਦੀ ਇੱਕ ਮੰਜੀ ਉੱਤੇ ਖੇਸੀ ਸੁੱਟ ਕੇ ਮੁੰਡੇ ਨੂੰ ਪਾ ਦਿੱਤਾ ਤੇ ਕੋਠੜੀ ਦੇ ਬੂਹੇ ਵਿੱਚ ਖਲੋ ਕੇ ਸਾਹਮਣੀਆਂ ਪੈਲੀਆਂ ਤੋਂ ਪਾਰ ਪਿੰਡ ਦੇ ਘਰਾਂ ਵੱਲ ਤੱਕਣ ਲੱਗ ਪਈ। ਮੈਂ ਰਤੋਵਾਲ ਆ ਗਈ। ਮੈਨੂੰ ਕਿਸੇ ਬੁਲਾ ਨਾ ਭੇਜਿਆ, ਮੈਨੂੰ ਇੱਕ ਵੀ ਬੰਦਾ ਲੈਣ ਨਾ ਗਿਆ, ਕਿਸੇ ਇੱਕ ਵੀ ਤੂਤੀ ਨਾ ਵਜਾਈ, ਕਿਸੇ ਇੱਕ ਵੀ ਗਾਉਣ ਨਾ ਗਾਵਿਆ, ਕਿਸੇ ਇੱਕ ਵੀ ਚੂੜੀ ਮੇਰੇ ਹੱਥਾਂ ਵਿੱਚ ਨਾ ਪਾਈ, ਇੱਕ ਵੀ ਕੌਡੀ ਮੇਰੀਆਂ ਬਾਹਾਂ ਨਾਲ ਨਾ ਛਣਕੀ, ਮਹਿੰਦੀ ਦਾ ਇੱਕ ਪੱਤਾ ਵੀ ਮੇਰੇ ਹੱਥਾਂ 'ਤੇ ਨਾ ਲੱਗਾ। ਪਿੰਡੋਂ ਬਾਹਰਲੀ ਬੌਲੀ ਦੀ ਚੁੱਪ ਚਾਂ ਭੂਰੋ ਨੂੰ ਖਾਂਦੀ ਪਈ ਸੀ। ਉਸਦਾ ਜੀ ਕਰੇ ਉਹ ਇਸ ਪਿੰਡੋਂ ਭੱਜ ਜਾਵੇ, ਇੱਥੋਂ ਨੱਸ ਜਾਵੇ। ਰਹਿ ਰਹਿ ਕੇ ਉਸ ਨੂੰ ਇੱਕ ਕਚੀਚੀ ਆਉਂਦੀ ਸੀ, ਕਿੱਡੇ ਨਿਕੰਦਰੇ ਲੋਕ ਨੇ ਇਸ ਪਿੰਡ ਦੇ। ਕੋਈ ਉਹਨੂੰ ਕਹਿੰਦਾ ਨਹੀਂ ਬਹਿ ਜਾ, ਕੋਈ ਉਹਨੂੰ ਕਹਿੰਦਾ ਨਹੀਂ ਰੱਖ ਸਾਈਂ ਦੀ, ਕੋਈ ਉਹਨੂੰ ਕਹਿੰਦਾ ਨਹੀਂ। ਭੂਰੋ ਫਿਰ ਕੁਝ ਸੰਭਲੀ। ਉਸ ਨੂੰ ਲੱਗਾ ਉਹ ਝੱਲੀ ਹੁੰਦੀ ਜਾਂਦੀ ਸੀ। ਕਿਤੇ ਉਹ ਸੁਦੈਣਾ ਵਾਂਕਰ ਪਿੰਡ ਦੀਆਂ ਗਲੀਆਂ ਵਿੱਚ ਨਾ ਨੱਸਣ ਲੱਗ ਪਵੇ, ਕਿਤੇ ਉਹ ਆਪਣੇ ਕੱਪੜੇ ਨਾ ਪਾੜ ਸੁੱਟੇ, ਕਿਤੇ ਉਹ ਉੱਚੀ ਉੱਚੀ ਨਾ ਬੋਲਣ ਲੱਗ ਪਵੇ। ਅੰਮਾ ਨੂੰ ਸਾਈਂ ਨੇ ਦੱਸਿਆ ਪੂਰੇ 13 ਦਿਹਾੜੇ ਉਹਨਾਂ ਨੇ ਉੱਥੇ ਰਹਿਣਾ ਸੀ। ਉਹਨਾਂ ਦਾ ਕੰਮੀ ਦੂਜੇ ਦਿਹਾੜੇ ਪਿਛਾਂ ਸਕੜਾਲੀ ਪਰਤ ਗਿਆ। ਆਟਾ ਦਾਲ ਉਹਨਾਂ ਨੇ ਨਾਲ ਲਿਆਂਦਾ ਸੀ। ਭੂਰੋ ਤੇ ਅੰਮਾ ਆਪਣੀ ਰੋਟੀ ਆਪੇ ਪਕਾਉਂਦੀਆਂ ਸਨ। ਉਂਝ ਕੋਈ ਚਾਹਵੇ ਤਾਂ ਸਾਈਂ ਦੀ ਦਰਗਾਹ ਵਿੱਚੋਂ ਵੀ ਰੋਟੀ ਖਾ ਸਕਦਾ ਸੀ। ਭੂਰੋ ਨੇ ਪਿੰਡ ਵੱਲ ਮੂੰਹ ਨਾ ਕੀਤਾ। ਪਿੰਡ ਦੀ ਕੋਈ ਗੱਲ ਵੀ ਉਹ ਕਿਹਦੇ ਕੋਲੋਂ ਪੁੱਛਦੀ ਤੇ ਨਾਲੇ ਕੀ ਪੁੱਛਦੀ। ਦਿਹਾੜੇ ਉੱਤੇ ਦਿਹਾੜਾ ਲੰਘਦਾ ਜਾਂਦਾ ਸੀ। ਪਿੰਡ ਵਿੱਚ ਉਹ ਜਾਂਦੀ ਵੀ ਕਿਹੜੇ ਭੱਜ। ਕਿਸੇ ਸ਼ੈ ਦੀ ਲੋੜ ਹੁੰਦੀ ਤਾਂ ਸਾਈਂ ਦੇ ਚਾਕਰ ਸ਼ਾਕਰ ਸਭੇ ਵਸਤਾਂ ਉੱਥੇ ਲਿਆ ਦਿੰਦੇ। ਭੂਰੋ ਨੂੰ ਇਹ ਸੋਚ ਕੇ ਵੀ ਹੌਲ ਪੈਂਦਾ ਸੀ ਕਿ ਉਹ ਪਿੰਡ ਦੀਆਂ ਬਰੂਹਾਂ ਕੋਲੋਂ ਪਰਤ ਜਾਏਗੀ, ਪਰ ਪਿੰਡ ਨੂੰ ਤੱਕ ਨਾ ਸਕੇਗੀ। ਭੂਰੋ ਦਾ ਇਹ ਜੀ ਆਉਂਦਾ ਸੀ ਕਿਵੇਂ ਨਾ ਕਿਵੇਂ ਉਹ ਜਾ ਕੇ ਸਾਰਾ ਪਿੰਡ ਤੱਕ ਆਵੇ, ਉਹਦਾ ਘਰ ਵੀ ਤੱਕ ਆਵੇ, ਉਹਨੂੰ ਵੀ ਤੱਕ ਆਵੇ, ਪਰ ਉਹਨੂੰ ਆਪ ਨੂੰ ਕੋਈ ਨਾ ਜਾਣੇ। ਫਿਰ ਭੂਰੋ ਸੋਚਦੀ ਉਹਨੂੰ ਕਿਵੇਂ ਪਤਾ ਲੱਗੇਗਾ ਕਿ ਉਹਦਾ ਘਰ ਕਿਹੜਾ ਏ। ਉਹ ਕਿਸੇ ਨੂੰ ਪੁੱਛੇ ਵੀ ਕਿਵੇਂ, ਫਿਰ ਘਰ ਨੂੰ ਅੰਦਰੋਂ ਵੇਖੇ ਵੀ ਕਿਵੇਂ। ਫਿਰ ਭੂਰੋ ਸੋਚਦੀ ਉਹਨੇ ਘਰ ਨੂੰ ਤੱਕ ਕੇ ਵੀ ਕੀ ਲੈਣਾ ਸੀ, ਉਹਦਾ ਉਸ ਘਰ ਨਾਲ ਸੰਬੰਧ ਹੀ ਕੀ ਸੀ, ਕਿਉਂ ਉਹਨੂੰ ਇਹੋ ਜਿਹੀਆਂ ਵਲੇਲਾਂ ਉੱਠਦੀਆਂ ਨੇ। ਭੂਰੋ ਦਾ ਜੀ ਥਾਵੇਂ ਨਾ ਪੈਂਦਾ। ਦਿਹਾੜੇ ਉੱਤੇ ਦਿਹਾੜਾ ਲੰਘਦਾ ਜਾਂਦਾ ਸੀ। ਬੈਠੀ ਬੈਠੀ ਭੂਰੋ ਦੇ ਮੂੰਹੋਂ ਭੁੱਲਾ ਹੋਇਆ ਇੱਕ ਗਾਉਣ ਨਿਕਲ ਪਿਆ। ਜਹੇ ਆਏ ਤਹੇ ਟੁਰ ਚੱਲੇ, ਸਾਡਿਆਂ ਆਇਆਂ ਦਾ ਕਦਰ ਨਹੀਂ। ਹਾਏ ਰੱਬਾ ਸਾਡੇ ਆਇਆਂ ਦਾ ਸਬਰ ਪਵੀ। ਕਿਤਨੀ ਵਾਰ ਉਸ ਦੇ ਅਥਰੂ ਭਰੇ ਤੇ ਕਿਤਨੀ ਵਾਰ ਉਸਨੇ ਅਥਰੂ ਪੀਤੇ। ਮੁੰਡੇ ਨੂੰ ਅੰਮਾ ਕੋਲ ਪਾ ਕੇ ਭੂਰੋ ਪੈਲੀਆਂ ਤੋਂ ਹੋ ਆਉਂਦੀ। ਉਹ ਸੋਚਦੀ ਇੱਕ ਵਾਰ ਤੱਕਾਂ ਤੇ ਪਛਾਣ ਤੇ ਲਵਾਂ। ਫਿਰ ਉਹ ਸੋਚਦੀ ਇਤਨੇ ਵਰੇ ਹੋ ਗਏ ਨੇ, ਕੀ ਪਤਾ ਕਿਹੋ ਜਿਹੀ ਨਹਾਰ ਹੋ ਗਈ ਹੋਵੇ, ਭਾਵੇਂ ਮੇਰੇ ਕੋਲੋਂ ਦੀ ਲੰਘ ਜਾਏ, ਮੈਨੂੰ ਏਡੀ ਕਿਹੜੀ ਪਛਾਣ ਪਈ ਹੋਈ ਹੈ। ਪੈਲੀਆਂ ਵਿੱਚ ਕੰਮ ਕਰਦੇ ਕਾਮਿਆਂ ਕੋਲੋਂ ਕਦੇ ਕਦੇ ਭੂਰੋ ਪੁੱਛ ਛੱਡਦੀ, ਵੀਰਾ ਇਹ ਕਿਹਦੀਆਂ ਪੈਲੀਆਂ ਨੇ? 2 ਗਾਜਰਾਂ ਲੈਣੀਆਂ ਸੀ, ਅਸੀਂ ਤੇ ਮੁਸਾਫਰ ਹਾਂ। ਕਾਮੇ ਕਦੇ ਕਿਸੇ ਦਾ ਨਾਂ ਲੈਂਦੇ, ਕਦੇ ਕਿਸੇ ਦਾ। ਰਾਮਚੰਦ ਦਾ ਨਾਂ ਕੋਈ ਨਾ ਲੈਂਦਾ। ਅਗਲੇ ਦਿਹਾੜੇ ਕਿਸੇ ਨੇ ਸੱਚੀ ਮੁੱਚੀ ਰਾਮਚੰਦ ਦਾ ਨਾਂ ਲੈ ਦਿੱਤਾ। ਭੂਰੋ ਦੇ ਪੈਰ ਜਿਵੇਂ ਭੋਏ ਵਿੱਚ ਗੱਡੇ ਗਏ। ਭੂਰੋ ਦੇ ਚਕਰਾਂਦੇ ਸਿਰ ਨੂੰ ਲੱਗਾ ਉਹ ਉਸੇ ਮਿੱਟੀ 'ਤੇ ਢਹਿ ਪਵੇਗੀ, ਉਸੇ ਮਿੱਟੀ 'ਤੇ ਮਿੱਟੀ ਹੋ ਜਾਵੇਗੀ। ਭੂਰੋ ਉਸੇ ਕਿੱਕਰ ਦੇ ਹੇਠਾਂ ਖਲੀ ਦੀ ਖਲੀ ਰਹੀ। ਉਹਦੀਆਂ ਲੱਤਾਂ ਵਿੱਚੋਂ ਜਿਵੇਂ ਕਿਸੇ ਨੇ ਆਂਗਸ ਧਰੂ ਲਈ ਹੋਵੇ। ਉਹਦੇ ਪੈਰ ਜਿਵੇਂ ਜੰਮ ਕੇ ਬਰਫ਼ ਦੇ ਢੇਲੇ ਹੋ ਗਏ ਹੋਣ। ਉਸ ਮਿੱਟੀ ਨੇ ਜਿਵੇਂ ਭੂਰੋ ਨੂੰ ਘੁੱਟ ਕੇ ਫੜ ਲਿਆ ਹੋਵੇ। ਭੂਰੋ ਨੂੰ ਜਾਪਿਆ ਉਹ ਖਲੋਤੀ ਦੀ ਖਲੋਤੀ ਅਨਾਰ ਦਾ ਇੱਕ ਬੂਟਾ ਬਣ ਕੇ ਉੱਥੇ ਉੱਗ ਪਈ ਸੀ, ਜਿਹਦੇ ਸੂਹੇ ਅਨਾਰਾਂ ਨੂੰ ਜਦੋਂ ਵੀ ਕੋਈ ਤੋੜਨ ਲੱਗਦਾ ਉਹ ਕਾਲੀਆਂ ਚੁਆਤੀਆਂ ਹੋ ਕੇ ਢਹਿ ਪੈਂਦੇ। ਉਹਦੇ ਸੂਹੇ ਅਨਾਰਾਂ ਨੂੰ ਜਦੋਂ ਵੀ ਰਾਮਚੰਦ ਤੋੜਦਾ, ਅਨਾਰ ਦੇ ਲਾਲ ਦਾਣੇ ਲਹੂ ਦੇ ਟੇਪੇ ਬਣ ਕੇ ਉਹਦੇ ਝੱਗੇ ਉੱਤੇ ਡਿੱਗ ਪੈਂਦੇ ਤੇ ਉਹਨੂੰ ਅਨਾਰ ਦੇ ਬੂਟੇ ਵਿੱਚੋਂ ਇੱਕ ਆਵਾਜ਼ ਆਉਂਦੀ, ਮੈਂ ਬੂਟਾ ਉੱਗੀ ਹੋਈ ਹਾਂ, ਮੈਂ ਬੇਮੁਰਾਦੀ ਮੋਈ ਹਾਂ। ਕਾਮੇ ਨੇ ਵੱਡੇ ਹੋਏ ਛੋਲਿਆਂ ਦਾ ਗੱਠਾ ਬਣਾ ਕੇ ਸਿਰ ਉੱਤੇ ਚਾ ਲਿਆ। ਭੂਰੋ ਦੀ ਸੁਰਤ ਥਾਵੇਂ ਆਈ। ਉਸਨੂੰ ਚੇਤੇ ਆਇਆ ਜਿਹੜੀ ਸ਼ਹਿਜ਼ਾਦੀ ਅਨਾਰ ਦਾ ਬੂਟਾ ਬਣ ਕੇ ਉੱਗ ਪਈ ਸੀ, ਉਹਦੀ ਕਹਾਣੀ ਉਸਨੇ ਨਿੱਕਿਆਂ ਹੁੰਦਿਆਂ ਸੁਣੀ ਹੋਈ ਸੀ। ਉਹ ਅਜੇ ਤੱਕ ਨਾ ਸ਼ਹਿਜ਼ਾਦੀ ਬਣੀ, ਨਾ ਅਨਾਰ ਦਾ ਬੂਟਾ। ਮਾਲਕ ਲੱਗਾ ਆਉਂਦਾ ਏ, ਕਹਿੰਦਿਆਂ ਕਹਿੰਦਿਆਂ ਕਾਮਾ ਛੋਲਿਆਂ ਦਾ ਗੱਠਾ ਲੈ ਕੇ ਖੂਹ ਵੱਲ ਹੋ ਗਿਆ। ਭੂਰੋ ਦੀਆਂ ਅੱਖਾਂ ਵਿੱਚੋਂ ਅਥਰੂ ਢਹਿ ਗਏ। ਰਾਮਚੰਦ ਜਦੋਂ ਭੂਰੋ ਦੇ ਕੋਲੋਂ ਦੀ ਲੰਘਿਆ, ਉਹਦੀਆਂ ਅੱਖਾਂ ਭੂਰੋ ਦੇ ਮੂੰਹ ਵੱਲ ਮੁੜੀਆਂ, ਜਿਹਦੇ ਉੱਤੇ ਅਥਰੂਆਂ ਦੀ ਝਲਾਰ ਪਈ ਵਗਦੀ ਸੀ। ਭੂਰੋ ਨੂੰ ਨਾ ਕਿੱਕਰ ਦੇ ਓਲੇ ਹੋ ਜਾਣਾ ਯਾਦ ਸੀ, ਨਾ ਆਪਣੇ ਪੱਲੇ ਨਾਲ ਅਥਰੂ ਪੂੰਝ ਲੈਣੇ। ਸ਼ਾਇਦ ਅਥਰੂਆਂ ਦੇ ਵਹਿਣ ਵਿੱਚੋਂ ਉਹਨੂੰ ਰਾਮਚੰਦ ਦਾ ਮੂੰਹ ਵੀ ਨਹੀਂ ਸੀ ਦਿਸਦਾ ਪਿਆ। ਤੂੰ ਕੌਣ ਹੈ ਬੀਬੀ, ਤੈਨੂੰ ਕੀ ਹੋਇਆ ਏ? ਰਾਮਚੰਦ ਦੇ ਪੈਰ ਭੂਰੋ ਦੇ ਅੱਗੇ ਖਲੋ ਗਏ। ਭੂਰੋ ਕੂਹ ਵੀ ਨਾ ਸਕੀ। ਤੈਨੂੰ ਕੋਈ ਤਕਲੀਫ ਹੈ ਬੀਬੀ?
ਭੂਰੋ ਦੇ ਕੰਨਾਂ ਵਿੱਚ ਫੇਰ ਰਾਮਚੰਦ ਦੀ ਆਵਾਜ਼ ਪਈ। ਭੂਰੋ ਦੀ ਜ਼ਬਾਨ ਜਿਵੇਂ ਕਿਸੇ ਨੇ ਪਿਛਾਂਹ ਨੂੰ ਖਿੱਚੀ ਹੋਵੇ। ਉਹ ਬੁੱਤ ਦੀ ਬੁੱਤ ਖਲੋਤੀ ਰਹੀ। ਉਸਦੇ ਅੰਦਰੋਂ ਗੱਚਾਂ ਦੇ ਗੱਚ ਡੁੱਲੇ। ਉਸਦੇ ਮੂੰਹੋਂ ਇੱਕ ਹਰਫ ਨਾ ਬੋਲ ਹੋਇਆ। ਰਾਮਚੰਦ ਠਠੰਬਰ ਗਿਆ। ਉਹਨੇ ਇੱਧਰ ਉੱਧਰ ਵੇਖਿਆ। ਸ਼ਾਇਦ ਉਹ ਕਿਸੇ ਕਾਮੇ ਨੂੰ ਮਦਦ ਲਈ ਬੁਲਾਉਂਦਾ, ਪਰ ਭੂਰੋ ਦੇ ਪੈਰਾਂ ਵਿੱਚ ਜਿੰਦ ਮੁੜੀ ਤੇ ਭੂਰੋ ਚੁੱਪ ਦੀ ਚੁੱਪ ਗੁੰਮ ਪੈਲੀਆਂ ਵਿੱਚੋਂ ਬਾਹਰ ਚਲੀ ਗਈ। ਭੂਰੋ ਬੁੱਤ ਦੀ ਬੁੱਤ ਆਪਣੀ ਕੋਠੜੀ ਵਿੱਚ ਆ ਕੇ ਪੈ ਗਈ। ਉਸੇ ਸ਼ਾਮ ਸਕੜਾਲਿਓਂ ਉਹਨਾਂ ਦਾ ਕਾਮਾ ਆ ਗਿਆ। ਅਗਲੀ ਭਲਕ ਉਹਨਾਂ ਸਾਰਿਆਂ ਨੇ ਪਿੰਡ ਪਰਤ ਜਾਣਾ ਸੀ। ਉਸ ਰਾਤ ਭੂਰੋ ਦੀਆਂ ਅੱਖੀਆਂ ਦੇ ਛੱਪਰ ਅੱਖੀਆਂ ਦੇ ਨਾਲ ਨਾ ਲੱਗਦੇ। ਇੱਕ ਬੋਲ ਵੀ ਨਾ ਮੈਂ ਉਹਦੇ ਨਾਲ ਬੋਲਿਆ। ਪੁੱਛਦਾ ਸੀ, ਤੂੰ ਕੌਣ ਹੈ ਬੀਬੀ? ਮੈਂ ਉਹਨੂੰ ਕੀ ਦੱਸਦੀ ਮੈਂ ਕੌਣ ਹਾਂ? ਮੇਰੀ ਵਿੱਥਿਆ ਨੂੰ ਕੌਣ ਬੋਲ ਦੇ ਸਕਦਾ? ਕਦੇ ਸੁੱਤਿਆਂ ਬੈਠਿਆਂ ਉਹਨੂੰ ਮੇਰਾ ਰੋਂਦਾ ਮੂੰਹ ਯਾਦ ਆਵੇਗਾ। ਉਹ ਸੋਚੇਗਾ ਮੈਂ ਕੌਣ ਸਾਂ। ਫੇਰ ਖੌਰੇ ਉਹਨੂੰ ਕੋਈ ਭੁੱਲੀ ਹੋਈ ਕਹਾਣੀ ਚੇਤੇ ਆ ਜਾਵੇਗੀ। ਉਹਦੀ ਮੋਈ ਹੋਈ ਭੂਰੋ ਉਹਨੂੰ ਚੇਤੇ ਆ ਜਾਵੇਗੀ। ਫੇਰ ਖੌਰੇ ਉਹਦੀਆਂ ਅੱਖਾਂ ਵਿੱਚੋਂ ਵੀ ਇੱਕ ਅੱਥਰੂ ਟਹਿ ਪਵੇਗਾ। ਫਿਰ ਭੂਰੋ ਸੋਚਦੀ, ਕਦੇ ਮੈਂ ਵੀ ਉਸ ਸ਼ਾਹਜ਼ਾਦੀ ਵਾਕਰ ਅਨਾਰ ਦਾ ਬੂਟਾ ਬਣ ਸਕਦੀ। ਉਹਦੇ ਖੇਤਾਂ ਵਿੱਚ ਉੱਗ ਖਲੋਂਦੀ। ਉਹ ਮੇਰੇ ਅਨਾਰਾਂ ਨੂੰ ਤੋੜਦਾ। ਫਿਰ ਮੈਂ ਅਨਾਰਾਂ ਵਿੱਚੋਂ ਬੋਲਦੀ। ਖੌਰੇ ਇਹ ਕਿਹੜੇ ਜ਼ਮਾਨੇ ਦੀਆਂ ਗੱਲਾਂ ਨੇ? ਅੱਜ ਕੱਲ੍ਹ ਤਾਂ ਕੋਈ ਬੂਟਾ ਨਹੀਂ ਬਣਦਾ। ਰਾਤ ਦਾ ਪਿਛਲਾ ਪਹਿਰ ਅਜੇ ਸਵੇਰ ਨਹੀਂ ਸੀ ਬਣਿਆ। ਭੂਰੋ ਨੂੰ ਜਿਵੇਂ ਕੋਈ ਹੱਥ ਫੜ ਕੇ ਮੰਜੀ ਤੋਂ ਉਠਾ ਦਿੰਦਾ ਏ। ਉਹ ਬਾਹਰ ਪੈਲੀਆਂ ਨੂੰ ਚਲੀ ਜਾਂਦੀ ਹੈ। ਰਾਤ ਦੇ ਹਨੇਰਿਆਂ ਵਿੱਚ ਉਸਨੇ ਉਹ ਕਿੱਕਰ ਪਛਾਤੀ ਜਿੱਥੇ ਕੱਲ੍ਹ ਲੋਢੇ ਵੇਲੇ ਰਾਮਚੰਦ ਉਹਦੇ ਸਾਹਮਣੇ ਖਲੋਤਾ ਰਿਹਾ ਸੀ। ਭੂਰੋ ਨੇ ਉੜ ਕੇ ਉੱਥੋਂ ਹੀ ਉਹਦੇ ਪੈਰਾਂ ਦੀ ਮਿੱਟੀ ਚੁੱਕੀ। ਦੋਵੇਂ ਅੱਖਾਂ ਨੂਟੀਆਂ ਤੇ ਮਿੱਟੀ ਦਾ ਬੁੱਕ ਆਪਣੀਆਂ ਅੱਖਾਂ ਉੱਤੇ ਲਾ ਲਿਆ। ਅੱਖਾਂ ਨਾਲ ਲੱਗੇ ਹੋਏ ਭੂਰੋ ਦੇ ਦੋਵੇਂ ਹੱਥ ਕਿਸੇ ਨੇ ਆਪਣੇ ਹੱਥਾਂ ਵਿੱਚ ਫੜ ਲਏ। ਭੂਰੋ ਨੇ ਤ੍ਰਹਿ ਕੇ ਤੱਕਿਆ। ਰਾਮਚੰਦ ਉਹਦੇ ਸਾਹਮਣੇ ਖਲੋਤਾ ਹੋਇਆ ਸੀ। ਕੀ ਤੂੰ ਭੂਰੋ ਹੈ? ਰਾਮਚੰਦ ਪੁੱਛਦਾ ਪਿਆ ਸੀ। ਸਾਰੀ ਰਾਤ ਇੱਕੋ ਹੀ ਨਾਂ ਮੇਰੇ ਕੰਨਾਂ ਵਿੱਚ ਭਾਉਂਦਾ ਰਿਹਾ ਏ। ਸੱਚ ਦੱਸ, ਤੇਰਾ ਨਾਂ ਭੂਰੋ ਹੈ? ਰਾਮਚੰਦ ਨੇ ਫੇਰ ਆਖਿਆ। ਭੂਰੋ ਦਾ ਦਿਲ ਕਹਿੰਦਾ ਸੀ ਉਹ ਰਾਮਚੰਦ ਦੇ ਪੈਰਾਂ ਉੱਤੇ ਟਹਿ ਪਵੇ। ਉਹ ਰੱਜ ਰੱਜ ਕੇ ਰੋਵੇ। ਉਹ ਭੂਰੋ ਸੀ। ਉਹ ਚੀਕ ਚੀਕ ਕੇ ਆਖੇ ਕਿ ਉਹ ਭੂਰੋ ਸੀ। ਉਹ ਉਸੇ ਦੀ ਭੂਰੋ ਸੀ ਜਿਹਨੂੰ ਉਹਨੇ ਘੋੜੀ ਤੋਂ ਚੜ੍ਹ ਕੇ ਲੈਣ ਜਾਣਾ ਸੀ। ਉਹ ਭੂਰੋ ਸੀ ਜਿਹਦੇ ਨਾਲ ਉਹਨੇ ਪੂਰੇ 4 ਲਾਵਾਂ ਲੈਣੀਆਂ ਸੀ। ਉਹ ਭੂਰੋ ਸੀ ਜਿਹਨੇ ਉਹਦੇ ਘਰ ਡੋਲੀ ਵਿੱਚ ਪੈ ਕੇ ਆਉਣਾ ਸੀ। ਉਹ ਭੂਰੋ ਸੀ। ਭੂਰੋ ਦੀ ਜ਼ੁਬਾਨ ਨੂੰ ਅੱਜ ਵੀ ਕਿਸੇ ਨੇ ਖਿੱਚ ਲਿਆ। ਭੂਰੋ ਇੱਕ ਵੀ ਬੋਲ ਨਾ ਬੋਲ ਸਕੀ। ਰਾਮਚੰਦ ਦੇ ਹੱਥਾਂ ਵਿੱਚ ਭੂਰੋ ਨੇ ਆਪਣੇ ਦੋਵੇਂ ਹੱਥ ਵਾਪਸ ਲੈ ਲਏ ਤੇ ਉਂਝ ਦੀ ਉਂਝ ਗੁੰਮ ਦੀ ਗੁੰਮ ਪਿਛਾਂਹ ਪਰਤ ਪਈ। ਜੇ ਤੂੰ ਭੂਰੋ ਹੈ ਮੈਨੂੰ ਇੱਕ ਵਾਰੀ ਦੱਸ ਜਾ। ਰਾਮਚੰਦ ਨੇ ਭੂਰੋ ਦੀ ਪਿੱਠ ਪਿੱਛੇ 2 ਕਾਲੇ ਕਦਮ ਤੁਰ ਕੇ ਆਖਿਆ। ਮੈਂ ਸਾਰੀ ਰਾਤ ਖੇਤਾਂ ਵਿੱਚ ਰਿਹਾ ਵਾਂ। ਪਤਾ ਨਹੀਂ ਕਿਉਂ ਮੇਰਾ ਦਿਲ ਗਵਾਹੀ ਦਿੰਦਾ ਸੀ ਤੂੰ ਫੇਰ ਆਵੇਂਗੀ। ਮੇਰਾ ਦਿਲ ਗਵਾਹੀ ਦਿੰਦਾ ਏ ਤੂੰ ਭੂਰੋ ਹੈ। ਭੂਰੋ ਚਰੋਕਣੀ ਮਰ ਗਈ ਹੈ। ਪਤਾ ਨਹੀਂ ਕਿੰਝ ਭੂਰੋ ਦੇ ਮੂੰਹੋਂ ਨਿਕਲਿਆ। ਭੂਰੋ ਪਿਛਾਂਹ ਪਰਤ ਕੇ ਵੀ ਨਾ ਤੱਕੀ। ਭੂਰੋ ਅਗਾਂਹ ਦੀ ਅਗਾਂਹ ਚਲੀ ਗਈ। ਅੰਮਾ ਨੇ ਬੌਲੀ ਵਾਲੇ ਸਾਈਂ ਨੂੰ ਸਰਦੀ ਪੁੱਜਦੀ ਸ਼ੀਰਨੀ ਚੜ੍ਹਾਈ। ਅੰਮਾ ਤੇ ਉਹਦੇ ਬਾਕੀ ਸਾਥੀਆਂ ਨਾਲ ਲੱਦਿਆ ਹੋਇਆ ਯੱਕਾ ਸਵੇਰ ਦੀ ਧੁੱਪ ਚੜ੍ਹਨ ਤੋਂ ਪਹਿਲਾਂ ਸਕੜਾਲੀ ਦੇ ਰਾਹੇ ਪੈ ਗਿਆ। ਇੱਕ ਅੱਗ। ਇੱਕ ਇੱਕ ਕਰਕੇ ਕਈ ਦਿਨ ਲੰਘ ਗਏ। ਦਿਨ ਦਿਨ ਕਰਕੇ ਮਹੀਨੇ ਤੇ ਮਹੀਨਾ ਕਰਕੇ ਵਰ੍ਹੇ ਲੰਘ ਗਏ। ਦੁੱਧ ਦੀ ਭਰੀ ਹੋਈ ਕਾੜ੍ਹਨੀ ਨੂੰ ਜਦੋਂ ਭੂਰੋ ਭੜੋਲੀ ਵਿੱਚੋਂ ਕੜਨ ਰੱਖਣ ਲਈ ਸੁੱਕੀਆਂ ਹੋਈਆਂ ਪਾਥੀਆਂ ਜੋੜਦੀ ਤੇ ਸਾਰਾ ਦਿਨ ਧੁਖਣ ਵਾਸਤੇ ਪਾਥੀਆਂ ਵਿੱਚ ਨਿੱਕੀ ਨਿੱਕੀ ਅੱਗ ਸੁਲਗ ਪੈਂਦੀ। ਭੂਰੋ ਨੂੰ ਲੱਗਦਾ ਉਹਦੀ ਛਾਤੀ ਦੀ ਅੰਦਰਲੀ ਤਹਿ ਵਿੱਚ ਕੋਲੇ ਦੀ ਇੱਕ ਚਿਣਗ ਪਈ ਹੋਈ ਸੀ ਜਿਹਦੇ ਨਾਲ ਕਿੰਨੇ ਦਿਨਾਂ ਤੋਂ ਉਹਦੇ ਅੰਦਰ ਕੁਝ ਧੁਖਦਾ ਰਹਿੰਦਾ ਸੀ। ਕਦੇ ਭੂਰੋ ਸੋਚਦੀ ਸੀ ਕਿ ਅੱਜ ਕੱਲ੍ਹ ਉਸਦਾ ਖਾਧਾ ਪੀਤਾ ਉਹਦੀ ਛਾਤੀ ਉੱਤੇ ਪਿਆ ਰਹਿੰਦਾ ਸੀ। ਉਹਦੇ ਗਲ ਵਿੱਚ ਕੁਝ ਅੜਿਆ ਰਹਿੰਦਾ ਸੀ। ਉਸਨੇ ਦੇਸੀ ਜਵੈਣ ਦੀਆਂ ਤਲੀਆਂ ਵੀ ਬਹਿ ਪਾਣੀ ਨਾਲ 2-3 ਦਿਨ ਫੱਕੀਆਂ। ਕਦੇ ਉਹ ਸੋਚਦੀ ਉਹਦੇ ਅੰਦਰ ਗਰਮੀ ਪੈ ਗਈ ਸੀ। ਉਸਨੇ ਕੱਚੀ ਲੱਸੀ ਦੇ ਕਟੋਰੇ 3-4 ਦਿਹਾੜੇ ਪੀਤੇ। ਕਦੇ ਉਹ ਸੋਚਦੀ ਕਿ ਖੌਰੇ ਉਹਦੀ ਮਾਂ ਰਾਜੀ ਹੋਵੇ ਸਹੀ। ਪਤਾ ਨਹੀਂ ਉਹਦੇ ਅੰਦਰ ਕਿਉਂ ਅਜਿਹੇ ਵਲੇਟੇ ਪੈਂਦੇ ਹਨ। ਇਹਨਾਂ ਹੀ ਦਿਨਾਂ ਵਿੱਚ ਇੱਕ ਦਿਹਾੜੇ ਜਦੋਂ ਰਸ਼ੀਦਾ ਘਰ ਆਇਆ, ਉਸਦਾ ਮੂੰਹ ਇੰਝ ਲੱਥਾ ਹੋਇਆ ਸੀ ਜਿਵੇਂ ਕਿਸੇ ਲੰਬੀ ਬਿਮਾਰੀ ਨਾਲ ਉਹਦੇ ਮੂੰਹ ਦੀਆਂ ਹੜਬਾਂ ਨਿਕਲ ਆਈਆਂ ਹੋਣ। ਰਸ਼ੀਦੇ ਨੇ ਦੱਸਿਆ ਪੁੱਛਿਆ ਕੁਛ ਨਾ। ਉਂਝ ਭੂਰੋ ਨਾਲ ਗੱਲ ਕੱਥ ਵੀ ਕਰਦਾ ਰਿਹਾ। ਜਾਵੇਦ ਨਾਲ ਮਦਰੱਸੇ ਦੀਆਂ ਗੱਲਾਂ ਵੀ ਕਰਦਾ ਰਿਹਾ। ਨਿੱਕੇ ਨਾਲ ਖੇਡਦਾ ਵੀ ਰਿਹਾ। ਰੋਟੀ ਖਾਂਦੇ ਰਸ਼ੀਦੇ ਦੇ ਮੂੰਹ ਵੱਲ ਤੱਕ ਕੇ ਭੂਰੋ ਨੂੰ ਇੰਝ ਹੀ ਲੱਗੇ ਜਿਵੇਂ ਗਰਾਹੀ ਰਸ਼ੀਦੇ ਦੇ ਸੰਗ ਵਿੱਚੋਂ ਲਹਿੰਦੀ ਨਹੀਂ ਸੀ। ਪਾਣੀ ਦੀਆਂ ਘੁੱਟਾਂ ਭਰ ਕੇ ਰਸ਼ੀਦੇ ਨੇ ਕੁਝ ਗਰਾਹੀਆਂ ਅੰਦਰ ਘੱਤ ਲਈਆਂ। ਰਸ਼ੀਦੇ ਦਾ ਲੱਥਾ ਹੋਇਆ ਮਨ ਭੂਰੋ ਤੋਂ ਗੁੱਝਾ ਨਹੀਂ ਸੀ। ਨਾਲੋਂ ਨਾਲ ਡੱਠੀਆਂ ਹੋਈਆਂ ਮੰਜੀਆਂ ਉੱਤੇ ਪੈ ਕੇ ਭੂਰੋ ਨੇ ਰਸ਼ੀਦੇ ਦੇ ਜੀਅ ਨੂੰ ਫਰੋਲਿਆ। ਅੱਜ ਮੇਰੇ ਪਿੰਡੋਂ ਇੱਕ ਬੰਦਾ ਆਇਆ ਏ, ਸਾਡੇ ਆਪਣੇ ਖੇਤਾਂ ਦਾ ਬੰਦਾ। ਰਸ਼ੀਦੇ ਨੇ ਘੜੀ ਕੁ ਚੁੱਪ ਰਹਿ ਕੇ ਆਖਿਆ। ਛੱਤੋਆਣੀਓ? ਆਹੋ। ਫੇਰ? ਉਹਨੇ ਦੱਸਿਆ ਏ ਸਾਡੀਆਂ ਕੱਟੀਆਂ ਹੋਈਆਂ ਫਸਲਾਂ ਦੇ ਬੋਹੜ ਲੱਗੇ ਹੋਏ ਸਨ। ਮਣਾ ਮੂੰਹੀ ਦਾਣੇ ਢੇਰਾਂ ਦੇ ਢੇਰ ਪਏ ਹੋਏ ਸਨ। ਫੇਰ? ਕਿਸੇ ਨੇ ਰਾਤੋਂ ਰਾਤ ਅੱਗ ਲਾ ਦਿੱਤੀ ਏ। ਹੈਂ?
ਸਾਰੀ ਫਸਲ ਵਿੱਚੋਂ ਫੱਕਾ ਦਾਣਾ ਨਹੀਂ ਬਚਿਆ। ਕਿਸੇ ਨੇ ਜਾਣ-ਬੁੱਝ ਕੇ ਲਾਈ ਹੈ? ਸ਼ੱਕ ਤੇ ਇਹੋ ਹੀ ਹੈ। ਐਡਾ ਕਿਹੜਾ ਸੀ? ਆਂਦਾ ਏ ਅੱਗ ਦੀਆਂ ਲਾਟਾਂ ਨਾਲ ਸਾਰਾ ਅਸਮਾਨ ਲਾਲ ਹੋਇਆ ਹੋਇਆ ਸੀ। ਫਿਰ ਹੁਣ ਸਾਡਾ ਹਿੱਸਾ ਜੋ ਹੈ ਸੀ ਉਹ ਵਿਚਾਰੇ ਕੀ ਕਰਨਗੇ? ਉਹਨਾਂ ਵਿਚਾਰਿਆਂ ਤੋਂ ਭੂਰੋ ਦੀ ਮੁਰਾਦ ਰਸ਼ੀਦੇ ਦੇ ਵੱਡੇ ਭਰਾ ਤੇ ਚਾਚਿਆਂ ਤਾਇਆਂ ਤੋਂ ਸੀ, ਜਿਨ੍ਹਾਂ ਸਾਰਿਆਂ ਦਾ ਸਾਂਝੀ ਫਸਲ ਵਿੱਚ ਹਿੱਸਾ ਸੀ। ਰਸ਼ੀਦਾ ਚੁੱਪ ਕਰ ਰਿਹਾ। ਭੂਰੋ ਵੀ ਜਿਵੇਂ ਦਲੀਲਾਂ ਵਿੱਚ ਪੈ ਗਈ। ਬਾਲ ਸੁੱਤੇ ਪਏ ਸਨ, ਪਰ ਰਸ਼ੀਦੇ ਤੇ ਭੂਰੋ ਦੀਆਂ ਅੱਖਾਂ ਵਿੱਚ ਨੀਂਦਰ ਨਹੀਂ ਸੀ। ਪਰ ਦੂਜੇ ਦਾ ਘਰ ਫੂਕ ਕੇ ਕਿਸੇ ਨੇ ਕੀ ਲੈਣਾ ਸੀ? ਭੂਰੋ ਨੇ ਕਿਤਨੀ ਵਾਰ ਰਹਿ ਕੇ ਆਖਿਆ। ਰਸ਼ੀਦਾ ਚੁੱਪ ਦਾ ਚੁੱਪ ਰਿਹਾ। ਭੂਰੋ ਵੇਂਦੀ ਰਹੀ। ਰਸ਼ੀਦਾ ਕਦੇ ਸੱਜਾ ਪਾਸਾ ਪਰਤਦਾ, ਕਦੇ ਖੱਬਾ ਪਾਸਾ ਪਰਤਦਾ। ਕਈ ਵਾਰੀ ਅੱਖੀਆਂ ਵੀ ਮੀਟ ਕੇ ਪੈਂਦਾ ਸੀ, ਪਰ ਨੀਂਦਰ ਉਹਦੇ ਨੇੜੇ ਨਹੀਂ ਸੀ ਆਉਂਦੀ। ਕਿਤਨੀ ਵਾਰ ਰਸ਼ੀਦੇ ਨੇ ਉੱਠ ਕੇ ਪਾਣੀ ਦੀਆਂ ਚੁਲੀਆਂ ਭਰੀਆਂ। ਮੁੰਡੇ ਨੂੰ ਵੱਖਰੀ ਮੰਜੀ ਉੱਤੇ ਪਾ ਦੇ, ਮੈਨੂੰ ਅੱਜ ਇਹਦੇ ਨਾਲ ਸੁੱਤਿਆਂ ਨੀਂਦਰ ਨਹੀਂ ਆਉਂਦੀ, ਰਸ਼ੀਦੇ ਨੇ ਇੱਕ ਵਾਰ ਆਖਿਆ। ਜਾਵੇਦ ਹਮੇਸ਼ਾ ਪਿਓ ਨਾਲ ਸੌਂਦਾ ਹੁੰਦਾ ਸੀ। ਨਿੱਕੇ ਨੂੰ ਭੂਰੋ ਆਪਣੇ ਨਾਲ ਪਾ ਲੈਂਦੀ ਹੁੰਦੀ ਸੀ। ਅੱਗੇ ਕਦੇ ਨਹੀਂ ਸੀ ਰਸ਼ੀਦੇ ਨੇ ਇਸ ਤਰ੍ਹਾਂ ਆਖਿਆ। ਅੱਜ ਭੂਰੋ ਹੈਰਾਨ ਸੀ, ਪਰ ਭੂਰੋ ਨੇ ਚੁੱਪਚਾਪ ਜਾਵੇਦ ਨੂੰ ਚੁੱਕ ਕੇ ਵੱਖਰੀ ਮੰਜੀ ਉੱਤੇ ਪਾ ਦਿੱਤਾ। ਫਿਰ ਵੀ ਕਿੰਨਾ ਹੀ ਚਿਰ ਲੰਘ ਗਿਆ। ਰਸ਼ੀਦੇ ਦੇ ਪਾਸੇ ਵੀ ਪਰਤ ਕੇ ਹੰਭ ਗਏ, ਪਰ ਨੀਂਦਰ ਰਸ਼ੀਦੇ ਦੀਆਂ ਪਲਕਾਂ ਦੇ ਨੇੜੇ ਨਾ ਢੁੱਕੀ। ਇੱਕ ਉੱਡਦੀ ਗੱਲ ਸੁਣੀ ਹੈ, ਖਬਰ ਨਹੀਂ ਸੱਚ ਹੈ ਕਿ ਝੂਠ? ਪਏ ਰਸ਼ੀਦੇ ਨੇ ਆਖਿਆ। ਕੀ? ਭੂਰੋ ਨੇ ਤ੍ਰਹਿ ਕੇ ਪੁੱਛਿਆ। ਰਸ਼ੀਦਾ ਫਿਰ ਚੁੱਪ ਹੋ ਰਿਹਾ, ਜਿਵੇਂ ਉਹ ਦਿਲ ਨਾਲ ਫੈਸਲਾ ਪਿਆ ਕਰਦਾ ਸੀ ਕਿ ਉਹ ਗੱਲ ਭੂਰੋ ਨੂੰ ਦੱਸਣੀ ਚਾਹੀਦੀ ਹੈ ਕਿ ਨਹੀਂ। ਰਸ਼ੀਦੇ ਦੀ ਚੁੱਪ ਲੰਮੀ ਸੀ। ਭੂਰੋ ਆਪਣੀ ਮੰਜੀ ਤੋਂ ਉੱਠ ਕੇ ਰਸ਼ੀਦੇ ਦੇ ਮੰਜੇ ਉੱਤੇ ਆ ਬੈਠੀ। ਸੁਣਿਆ ਏ ਪਿੰਡ ਵਿੱਚ ਇੱਕ ਓਪਰਾ ਜਵਾਨ ਆਇਆ ਸੀ। ਉਹ ਬਹੁਤਾ ਕਿਸੇ ਨੂੰ ਮਿਲਿਆ ਗਿਲਿਆ ਨਹੀਂ। ਪਿੰਡ ਦੇ 1-2 ਬੰਦਿਆਂ ਦਾ ਸ਼ੱਕ ਹੈ ਭਈ ਉਹ ਤੇਰਾ ਭਰਾ ਸੀ। ਮੇਰਾ ਭਰਾ? ਭੂਰੋ ਜਿਵੇਂ ਅੱਬੜ-ਵਾਹੇ ਬੋਲ ਪਈ। ਕੁਝ ਕਿਹਾ ਨਹੀਂ ਜਾ ਸਕਦਾ। ਮੈਨੂੰ ਤੇ ਪਿੰਡ ਵੀ ਗਿਆ ਕਿੰਨਾ ਹੀ ਚਿਰ ਹੋ ਗਿਆ ਏ। ਉਸ ਬੰਦੇ ਦੀ ਜ਼ਬਾਨੀ ਇਹ ਗੱਲਾਂ ਨੇ, ਰਸ਼ੀਦਾ ਕਹਿ ਕੇ ਫਿਰ ਚੁੱਪ ਹੋ ਰਿਹਾ। ਭੂਰੋ ਦੇ ਸਿਰ ਨੂੰ ਜਿਵੇਂ ਭੌ ਆਉਣ ਲੱਗ ਪਏ। ਮੇਰਾ ਭਰਾ ਹੁਣ ਜਵਾਨ ਹੋ ਗਿਆ ਹੋਣਾ ਏ। 10-11 ਵਰ੍ਹੇ ਹੋ ਗਏ ਮੈਨੂੰ ਉਹਦੀ ਸ਼ਕਲ ਵੇਖਿਆ। ਖੌਰੇ ਹੁਣ ਕਿਹੋ ਜਿਹੀ ਉਹਦੀ ਨੁਹਾਰ ਹੈ। ਮੈਂ ਤੇ ਚਾਣਚੱਕ ਉਹਨੂੰ ਵੇਖ ਲਵਾਂ ਤੇ ਪਛਾਣਾ ਵੀ ਨਾ। ਉਸਦੀ ਮੱਸ ਫੁੱਟੀ ਹੋਣੀ ਹੈ। ਨਵਾਂ ਵਰ੍ਹਿਆਂ ਦਾ ਤੇ ਜਾਵੇਦ ਵੀ ਹੋਣ ਲੱਗਾ ਏ। ਭੂਰੋ ਦੇ ਮਨ ਵਿੱਚ ਕਈ ਗੱਲਾਂ ਭਾਉਣ ਲੱਗੀਆਂ। ਰਸ਼ੀਦੇ ਨੇ ਸਿਰਫ ਉਹਨੂੰ ਹੋਰ ਇੰਨਾ ਹੀ ਦੱਸਿਆ ਕਿ ਭੂਰੋ ਹੋਰਾਂ ਦੇ ਪੁਰਾਣੇ ਮਕਾਨ ਬਾਰੇ ਉਹਨੇ ਪਿੰਡ ਦੇ ਕਿਸੇ ਬੰਦੇ ਨੂੰ ਪੁੱਛਿਆ ਸੀ ਕਿ ਇਹ ਘਰ ਕਿਹਦਾ ਸੀ, ਪਰ ਆਪਣੇ ਬਾਰੇ ਉਹਨੇ ਕਿਸੇ ਨੂੰ ਆਪਣੇ ਮੂੰਹੋਂ ਕੁਝ ਨਹੀਂ ਸੀ ਦੱਸਿਆ। ਲੋਕਾਂ ਦਾ ਸ਼ੱਕ ਹੀ ਸ਼ੱਕ ਸੀ, ਕਿਸੇ ਕੰਨਾਂ ਨਾਲ ਕੁਝ ਨਹੀਂ ਸੀ ਸੁਣਿਆ। ਸੱਚੀ ਉਹ ਪਿੰਡ ਆਇਆ ਹੋਵੇਗਾ? ਉਹਨੂੰ ਮੈਂ ਚੇਤੇ ਆਈ ਹੋਵਾਂਗੀ। ਉਹਦੀ ਭੈਣ, ਉਹਦੀ ਆਪਣੀ ਭੈਣ, ਉਸਦੇ ਆਪਣੇ ਮਾਂ ਪਿਓ ਦੀ ਜੰਮੀ ਹੋਈ। ਭੂਰੋ ਦੇ ਮਨ ਵਿੱਚ ਕਈ ਕੁਝ ਆਉਣ ਲੱਗਾ। ਭੂਰੋ ਦੀਆਂ ਅੱਖਾਂ ਵਿੱਚ ਫਿਰ ਵੀ ਪਾਣੀ ਆ ਗਿਆ। ਭੂਰੋ ਨੂੰ ਪਲ ਦੀ ਪਲ ਲੱਗੀ ਅੱਗ ਦਾ ਦੁੱਖ ਭੁੱਲ ਗਿਆ। ਸੜੀਆਂ ਹੋਈਆਂ ਕਣਕਾਂ ਦੀ ਸਵਾਹ ਵਿੱਚੋਂ ਮਾਂ ਪਿਓ ਜਾਈਆਂ ਅੰਦਰਾਂ ਦਾ ਨਿੱਘ ਆਉਣ ਲੱਗ ਪਿਆ। ਪਿਆਰ ਦੀ ਇੱਕ ਰੋਸ਼ਟ ਚੰਗਿਆੜੀ ਉਹਦੇ ਮਨ ਵਿੱਚ ਚਮਕਣ ਲੱਗ ਪਈ। ਖੌਰੇ ਉਸਨੇ ਅੱਗ ਲਾਈ ਹੈ, ਖੌਰੇ ਆਪਣੇ ਭਰਾ ਹੋਏ ਅੰਦਰ ਦਾ ਗੁਬਾਰ ਕੱਢਣ ਲਈ ਉਹਨੇ ਇਹ ਬਦਲਾ ਲਿਆ ਹੈ। ਉਹਦੀਆਂ ਜਵਾਨ ਜਹਾਨ ਹੱਡੀਆਂ ਵਿੱਚ ਨਵਾਂ ਲਹੂ ਚੱਲਦਾ ਹੋਵੇਗਾ। ਉਹਨੂੰ ਭੈਣ ਦਾ ਦੁੱਖ ਚੇਤੇ ਆਉਂਦਾ ਹੋਵੇਗਾ। ਮੈਂ ਇੱਕ ਵਾਰ ਜੇ ਕਦੇ ਉਹਦਾ ਮੂੰਹ ਵੇਖ ਲਵਾਂ, ਖੌਰੇ ਮੇਰੇ ਨਸੀਬਾਂ ਵਿੱਚ ਕੀ ਲਿਖਿਆ ਹੋਇਆ ਏ। ਭੂਰੋ ਨੂੰ ਕਈ ਕਿਸਮ ਦੀਆਂ ਸੋਚਾਂ ਸਦਰਾਂ ਆਈਆਂ। ਫਿਰ ਭੂਰੋ ਨੂੰ ਕਈ ਤਰ੍ਹਾਂ ਦੇ ਫਿਕਰ ਪੈ ਗਏ। ਘੜੀ ਕੁ ਪਹਿਲਾਂ ਭੂਰੋ ਦਾ ਸੰਬੰਧ ਉਹਨਾਂ ਨਾਲ ਸੀ ਜਿਨ੍ਹਾਂ ਦਾ ਮਣਾ ਮੂੰਹੀ ਅੰਨ ਸੜ ਕੇ ਸੁਆਹ ਹੋ ਗਿਆ ਸੀ। ਐਸ ਘੜੀ ਭੂਰੋ ਦੀ ਅਪਣੱਤ ਉਹਦੇ ਨਾਲ ਹੋ ਗਈ ਜਿਸ ਨੇ ਸ਼ਾਇਦ ਉਸ ਅੰਨ ਨੂੰ ਸਾੜ ਕੇ ਸੁਆਹ ਕਰ ਦਿੱਤਾ ਸੀ। ਅੱਗ ਲਾਉਣ ਵਾਲਾ ਕਿਤੇ ਉਹ ਹੀ ਨਾ ਹੋਵੇ, ਭਾਵੇਂ ਕਿਸੇ ਹੋਰ ਨੇ ਹੀ ਲਾਈ ਹੋਵੇ ਤੇ ਸ਼ੱਕ ਸੂਬੇ ਵਿੱਚ ਉਹ ਫੜਿਆ ਜਾਵੇ। ਭੂਰੋ ਦੀਆਂ ਸੋਚਾਂ ਘੋਰ ਚਿੰਤਾ ਬਣ ਗਈਆਂ। ਕੁਝ ਵੀ ਹੋਵੇ, ਉਹ ਭਰਾ ਦੇ ਸਿਰ ਦੀ ਸਲਾਮਤੀ ਚਾਹੁੰਦੀ ਸੀ। ਉਹ ਸੋਚਦੀ ਸੀ ਖੌਰੇ ਉਹਦੇ ਭਰਾ ਦੇ ਮਨ ਵਿੱਚ ਦੁੱਖ ਤੇ ਪਿਆਰ ਦੀ ਕੋਈ ਅੱਗ ਬਲਦੀ ਪਈ ਸੀ। ਉਸੇ ਬਲਦੀ ਅੱਗ ਵਿੱਚੋਂ ਉਹਨੇ ਇੱਕ ਤੀਲੀ ਖੇਤਾਂ ਨੂੰ ਲਾ ਛੱਡੀ। ਉਹ ਸੋਚਦੀ ਸੀ ਸ਼ਾਇਦ ਉਹਦੇ ਭਰਾ ਨੂੰ ਇੰਨਾ ਵੀ ਪਤਾ ਨਹੀਂ ਹੋਣਾ ਕਿ ਅੱਜ ਕੱਲ੍ਹ ਰਸ਼ੀਦਾ ਛੱਤਵਾਣੀ ਨਹੀਂ ਸੀ ਰਹਿੰਦਾ। ਭੂਰੋ ਨਿਡਾਲ ਜਿਹੀ ਆਪਣੀ ਮੰਜੀ ਉੱਤੇ ਲੰਮੀ ਪੈ ਗਈ। ਖੂਹ ਦੀਆਂ ਟਿੰਡਾਂ ਵਾਂਗੂਰ ਦਲੀਲਾਂ ਉਹਦੇ ਮਨ ਵਿੱਚ ਗਿੜਦੀਆਂ ਰਹੀਆਂ। ਭੂਰੋ ਦੀ ਜਦੋਂ ਅੱਖ ਲੱਗ ਗਈ, ਅੱਗ ਹੀ ਅੱਗ ਉਹਦੇ ਸਾਹਮਣੇ ਲੱਗੀ ਹੋਈ ਸੀ। ਘਾਹ ਦੇ ਤਿਣਕਿਆਂ ਤੋਂ ਲੈ ਕੇ ਪਿੱਪਲਾਂ ਦੀ ਉਚਾਈ ਤੱਕ ਸਭ ਕੁਝ ਪਿਆ ਸੜਦਾ ਸੀ। ਫਿਰ ਉਸਦੇ ਸੁਪਨੇ ਵਿੱਚ ਵੇਖਿਆ ਇੱਕ ਸੋਹਣਾ ਜਵਾਨ ਮੁੰਡਾ ਅੱਗ ਦੀਆਂ ਬਲਦੀਆਂ ਲਾਟਾਂ ਕੋਲ ਬਹਿ ਕੇ ਆਪਣੇ ਹੱਥ ਪਿਆ ਸੇਕਦਾ ਸੀ। ਉਹ ਤ੍ਰਬਕ ਕੇ ਜਾਗ ਪਈ। ਉਸਦਾ ਬੰਦ ਪਿਆ ਦੁਖਦਾ ਸੀ। ਉਸਨੂੰ ਜਾਪਿਆ ਕਿੰਨੇ ਚਿਰਾਂ ਤੋਂ ਉਹਦੀ ਛਾਤੀ ਵਿੱਚ ਜਿਹੜੀ ਧੁੱਖ-ਧੁੱਖੀ ਲੱਗੀ ਹੋਈ ਸੀ, ਜਿਹਦੇ ਵਾਸਤੇ ਕਦੇ ਉਹ ਜਵੈਣ ਫੱਕਦੀ ਰਹੀ ਸੀ ਤੇ ਕਦੇ ਉਹ ਕੱਚੀ ਲੱਸੀ ਪੀਂਦੀ ਰਹੀ ਸੀ, ਅੱਜ ਉਹਦੇ ਵਿੱਚੋਂ ਲਾਂਬੇ ਨਿਕਲ ਕੇ ਉਹਦੇ ਪਿੰਡੇ ਨੂੰ ਪਏ ਲੱਗਦੇ ਸਨ। ਪਰ ਭੂਰੋ ਨੂੰ ਸਮਝ ਨਹੀਂ ਸੀ ਲੱਗਦੀ ਕਿ ਇਸ ਗੱਲ ਵਿੱਚੋਂ ਉਹਦੇ ਪਿੰਡੇ ਨੂੰ ਸੇਕ ਕਿਵੇਂ ਪਿਆ ਲੱਗਦਾ ਸੀ ਤੇ ਭਰਾ ਦੇ ਪਿਆਰ ਦਾ ਨਿੱਘ ਕਿਉਂ ਪਿਆ ਆਉਂਦਾ ਸੀ। 1947
ਜਿਵੇਂ ਇੱਕ ਖੱਖੜੀ ਫਾੜੀਆਂ ਫਾੜੀਆਂ ਹੋ ਜਾਂਦੀ ਹੈ, ਸ਼ਹਿਰਾਂ ਵਿੱਚ ਪਿੰਡਾਂ ਵਿੱਚ ਲੋਕਾਂ ਨਾਲ ਲੋਕ ਪਾੜਦੇ ਜਾਂਦੇ ਸਨ। ਜਿਵੇਂ ਉੱਡ ਉੱਡ ਕੇ ਰਾਹਾਂ ਤੋਂ ਧੂੜਾਂ ਆਉਂਦੀਆਂ ਹਨ, ਲਾਗੇ ਦਿਆਂ ਕਸਬਿਆਂ ਤੋਂ ਖਬਰਾਂ ਆਈਆਂ, ਆਦਮੀਆਂ ਦੇ ਆਦਮੀ ਪਏ ਮਰੀਂਦੇ ਸਨ, ਘਰਾਂ ਦੇ ਘਰ ਪਏ ਸੜੀਂਦੇ ਸਨ। ਗਵਾਂਢੀ ਨੂੰ ਗਵਾਂਢੀ ਪਿਆ ਕੱਪਦਾ ਸੀ, ਰਾਹ ਜਾਂਦੇ ਨੂੰ ਰਾਹ ਜਾਂਦਾ ਵੱਢ ਜਾਂਦਾ ਸੀ। ਲੋਕਾਂ ਦੀ ਜਾਨ ਸਲਾਮਤ ਨਹੀਂ ਸੀ, ਲੋਕਾਂ ਦੇ ਮਾਲ ਸਲਾਮਤ ਨਹੀਂ ਸਨ। ਭੂਰੋ ਅੱਖਾਂ ਨਾਲ ਵੇਂਹਦੀ, ਕੰਨਾਂ ਨਾਲ ਸੁਣਦੀ, ਉਹਦੇ ਆਪਣੇ ਤੇ ਦੁਆਲੇ ਪਿੰਡ ਵਿੱਚ ਲੋਕੀ ਘਰਾਂ ਵਿੱਚੋਂ ਲੋਹਿਆਂ ਪਏ ਇਕੱਠਾ ਕਰਦੇ ਸਨ। ਲੋਕੀ ਆਪਣੇ ਲੋਹਿਆਂ ਨੂੰ ਸਾਨ ਪਏ ਚੜ੍ਹਵਾਉਂਦੇ ਸਨ। ਲੋਕੀ ਘਰਾਂ ਦੇ ਕੋਠਿਆਂ ਵਿੱਚ ਇੱਟਾਂ ਪਏ ਭਰਦੇ ਸਨ। ਲੋਕੀ ਛਵੀਆਂ ਤੇ ਟੋਕੇ ਸਾਂਭ ਸਾਂਭ ਕੇ ਅੰਦਰ ਪਏ ਧਰਦੇ ਸਨ। ਇੱਥੇ ਸਾਡਾ ਆਪਣਾ ਰਾਜ ਆਵੇਗਾ, ਇੱਥੇ ਸਾਡੀ ਆਪਣੀ ਹਕੂਮਤ ਹੋਵੇਗੀ, ਜਣਾ ਖਣਾ ਆਖਦਾ ਸੀ। ਅਸਾਂ ਇੱਥੇ ਹਿੰਦੂ ਦਾ ਬੀ ਵੀ ਨਹੀਂ ਰਹਿਣ ਦੇਣਾ। ਲੋਕੀ ਰਾਹਾਂ 'ਤੇ ਖਲੋ ਖਲੋ ਕੇ ਆਉਂਦੇ ਸਨ। ਕਦੀ ਇਹ ਵੀ ਹੋਣੀ ਸੁਣੀ ਹੈ? ਭੂਰੋ ਮੁੜ ਮੁੜ ਕੇ ਸੋਚਦੀ, ਭਲਾ ਇਤਨੀ ਖਲਕਤ ਕਿੱਥੇ ਜਾਵੇਗੀ? ਭੂਰੋ ਰਹਿ ਰਹਿ ਕੇ ਸੋਚਦੀ, ਐਵੇਂ ਲੋਕਾਂ ਨੂੰ ਇੱਕ ਸ਼ੁਦਾ ਆਉਂਦਾ ਏ। ਭੂਰੋ ਕਹਿੰਦੀ, 4 ਦਿਨਾਂ ਦਾ ਝੱਖੜ ਆਵੇਗਾ ਤੇ ਟੁਰ ਜਾਵੇਗਾ। ਪਰ ਲੋਕੀ ਸਨ ਕਿ ਜਿਵੇਂ ਕਿਸੇ ਨੂੰ ਹਲਕ ਪਿਆ ਹੋਇਆ ਹੁੰਦਾ ਏ, ਭੈੜੀਆਂ ਗੱਲਾਂ ਹੀ ਕਰਦੇ ਸਨ। ਕਿਤੋਂ ਵੀ ਚੰਗੀ ਛਾਉ ਨਹੀਂ ਸੀ ਆਉਂਦੀ। ਫਿਰ ਭੂਰੋ ਨੇ ਸੁਣਿਆ ਕਿ ਸ਼ਹਿਰਾਂ ਵਿੱਚ ਗਲੀਆਂ ਦੀਆਂ ਗਲੀਆਂ ਲਹੂ ਨਾਲ ਭਰ ਗਈਆਂ ਨੇ, ਬਾਜ਼ਾਰਾਂ ਦੇ ਬਾਜ਼ਾਰ ਮੁਰਦਿਆਂ ਨਾਲ ਵਿਛ ਗਏ ਨੇ। ਮੋਏ ਹੋਏ ਲੋਕਾਂ ਕੋਲੋਂ ਬੋਆਂ ਪਈਆਂ ਆਉਂਦੀਆਂ ਸਨ। ਕੋਈ ਉਹਨਾਂ ਨੂੰ ਸਾੜਦਾ ਫੂਕਦਾ ਨਹੀਂ ਸੀ, ਕੋਈ ਉਹਨਾਂ ਨੂੰ ਦੱਬਦਾ ਰੋੜਦਾ ਨਹੀਂ ਸੀ। ਲੋਕ ਆਉਂਦੇ ਸਨ, ਇਹਨੇ ਮੁਰਦਿਆਂ ਦੀ ਸੜਿਆਂਦ ਨਾਲ ਸਾਰੇ ਮੁਲਕ ਵਿੱਚ ਬਿਮਾਰੀ ਪੈ ਜਾਵੇਗੀ। ਫਿਰ ਉਸ ਵਰ੍ਹੇ ਦੀ 15 ਅਗਸਤ ਵੀ ਲੰਘ ਗਈ। ਭੂਰੋ ਹੋਰਾਂ ਦੇ ਪਿੰਡ ਵਿੱਚ ਢੋਲ ਵੱਜੇ, ਸਾਵੇ ਰੰਗ ਦੇ ਚੰਨ ਤਾਰੇ ਵਾਲੇ ਝੰਡੇ ਲੱਗੇ, ਰੋਜ਼ ਮਸੀਤੀ ਇਕੱਠੇ ਹੁੰਦੇ ਤੇ ਭੂਰੋ ਹੋਰਾਂ ਦੇ ਪਿੰਡ ਵਿੱਚ ਸਾਰਿਆਂ ਹਿੰਦੂਆਂ ਦੇ ਮੂੰਹਾਂ ਉੱਤੇ ਜਿਵੇਂ ਕਿਸੇ ਨੇ ਹਲਦੀ ਦਾ ਪੋਚਾ ਫੇਰਿਆ ਹੋਇਆ ਸੀ। ਫਿਰ ਭੂਰੋ ਨੇ ਸੁਣਿਆ ਕਿ ਕੁਝ ਸ਼ਹਿਰਾਂ ਦੀਆਂ ਹੱਦਾਂ ਬਣ ਗਈਆਂ ਸਨ। ਉਰਾਰਲੇ ਪਾਸੇ ਮੁਸਲਮਾਨ ਰਹਿ ਗਏ ਸਨ, ਪਰਲੇ ਪਾਸੇ ਸਾਰੇ ਹਿੰਦੂ ਚਲੇ ਗਏ ਸਨ। ਫਿਰ ਉਸਦੇ ਸੁਣਨ ਵਿੱਚ ਆਇਆ, ਪਰਲੇ ਪਾਸਿਓਂ ਮੁਸਲਮਾਨ ਮਰੀਂਦੇ ਕੁਟੀਂਦੇ ਪਏ ਆਉਂਦੇ ਸਨ। ਕਈ ਉੱਥੇ ਮਰ ਗਏ ਸਨ, ਕਈ ਰਾਹਾਂ ਵਿੱਚ ਮਰ ਗਏ ਸਨ, ਕਈ ਆ ਕੇ ਮਰਦੇ ਪਏ ਸਨ। ਭੂਰੋ ਦੇ ਕੰਨ ਜਿਵੇਂ ਸੁਣ ਸੁਣ ਕੇ ਪਾੜਦੇ ਹੋਣ। ਉਸਨੇ ਸੁਣਿਆ, ਮੁਸਲਮਾਨ ਹਿੰਦੂਆਂ ਦੀਆਂ ਕੁੜੀਆਂ ਨੂੰ ਤੇ ਹਿੰਦੂ ਮੁਸਲਮਾਨਾਂ ਦੀਆਂ ਕੁੜੀਆਂ ਨੂੰ ਚੁੱਕ ਚੁੱਕ ਕੇ ਲੈ ਗਏ ਸਨ। ਕਈਆਂ ਨੇ ਘਰੀਂ ਪਾ ਲਈਆਂ ਸਨ, ਕਈਆਂ ਨੇ ਮਾਰ ਛੱਡੀਆਂ ਤੇ ਕਈਆਂ ਨੇ ਉਹਨਾਂ ਨੂੰ ਨੰਗਿਆਂ ਕਰਕੇ ਗਲੀਆਂ ਤੇ ਬਾਜ਼ਾਰਾਂ ਵਿੱਚ ਫਿਰਿਆਇਆ। ਗੁਜਰਾਤ ਦੇ ਉਹਨਾਂ ਪਿੰਡਾਂ ਵਿੱਚ ਜਿਹੜੇ ਭੂਰੋ ਦੇ ਪਿੰਡ ਨੂੰ ਲਾਗ ਚਾਗ ਲੱਗਦੇ ਸਨ, ਸਭਨਾਂ ਤੋਂ ਪਿੱਛੋਂ ਵਾਪਰੀ। ਭੂਰੋ ਦੇ ਆਪਣੇ ਪਿੰਡ ਵਾਲੇ, ਭੂਰੋ ਦੀ ਆਪਣੀ ਬਰਾਦਰੀ ਵਾਲੇ, ਭੂਰੋ ਦੇ ਆਪਣੇ ਰਸ਼ੀਦੇ ਨੂੰ ਛੱਡ ਕੇ ਰਸ਼ੀਦੇ ਦੇ ਸਾਰੇ ਅੰਗ ਸਾਕ ਵੀ ਪੂਤੇ ਹੋਏ ਫਿਰਦੇ ਸਨ। ਭੂਰੋ ਦੀ ਵਾਹ ਨਹੀਂ ਸੀ ਪੈਂਦੀ। ਰਸ਼ੀਦੇ ਦੇ ਵੱਸ ਦੀ ਗੱਲ ਨਹੀਂ ਸੀ ਕਿ ਉਹ ਕਿਸੇ ਨੂੰ ਸਮਝਾਵੇ ਬੁਝਾਵੇ। ਓੜਕ ਉਹਨਾਂ ਦੇ ਲਾਗਲੇ ਪਿੰਡਾਂ ਵਿੱਚੋਂ ਹਿੰਦੂ ਨੱਸਣ ਲੱਗ ਪਏ। ਉਹਨਾਂ ਦੀਆਂ ਗਾਈਆਂ ਕਿੱਲਿਆਂ ਨਾਲ ਬੱਧੀਆਂ ਰਹੀਆਂ, ਉਹਨਾਂ ਦੀਆਂ ਮੱਝਾਂ ਡਾਂ ਡਾਂ ਕਰਦੀਆਂ ਰਹੀਆਂ। ਉਹਨਾਂ ਦੇ ਘਰ ਭਰੇ ਭੁਕੰਨੇ ਪਿੱਛੇ ਰਹਿ ਗਏ, ਉਹਨਾਂ ਦੀਆਂ ਪੈਲੀਆਂ ਸਾਈਆਂ ਦੇ ਮੂੰਹ ਤੱਕਦੀਆਂ ਰਹੀਆਂ। ਉਹ ਰਾਤ ਬਰਾਤੀ ਭੱਜਦੇ, ਉਹ ਪਿੰਡਾਂ ਦੀ ਜੂਹ ਵਿੱਚ ਹੀ ਮਰੀਂਦੇ ਜਾਂਦੇ, ਉਹ ਕੋਹਾਂ ਦੇ ਕੋਹ ਟੁਰ ਟੁਰ ਕੇ ਮੋਏ ਹੋਏ ਲੱਭਦੇ। ਭੂਰੋ ਦੇ ਪਿੰਡ ਵਾਲੇ ਸਾਰੇ ਹਿੰਦੂ ਆਪਣੀ ਇੱਕ ਵੱਡੀ ਹਵੇਲੀ ਵਿੱਚ ਵੜੇ ਹੋਏ ਸਨ। ਕੋਈ ਬੂਹਾ ਬਾਰੀ ਖੋਲ੍ਹ ਕੇ ਬਾਹਰ ਆਉਂਦਾ ਤਾਂ ਅੱਗੇ ਉਹਨੂੰ ਮੌਤ ਝੌਂਪ ਲੈਂਦੀ। ਆਉਂਦੇ ਸਨ, ਹਵੇਲੀ ਵਿੱਚ ਉਹਨਾਂ ਨੇ ਦਾਣਾ ਫੱਕਾ ਜੋੜਿਆ ਹੋਇਆ ਸੀ। ਕੋਈ ਹਿੰਦੂ ਬਾਹਰ ਵੇਂਹਦਾ ਨਹੀਂ ਸੀ, ਕੋਈ ਉਹਨਾਂ ਦੀ ਜਨਾਨੀ ਬਾਹਰ ਵੱਲ ਝਾਕਦੀ ਨਹੀਂ ਸੀ। ਭੂਰੋ ਦੇ ਪਿੰਡ ਵਿੱਚ ਨਿਰੇ ਮੁਸਲਮਾਨ ਰਹਿ ਗਏ ਸਨ। ਹਿੰਦੂ ਪਿੰਡ ਵਿੱਚ ਡੱਕੇ ਹੋਏ ਜਾਨਵਰਾਂ ਵਾਂਗਰ ਹਵੇਲੀ ਵਿੱਚ ਪਏ ਹੋਏ ਸਨ। ਇੱਕ ਦਿਹਾੜੇ ਉਹਦੇ ਪਿੰਡ ਵਾਲਿਆਂ ਨੇ ਹਵੇਲੀ ਉੱਤੇ ਰਲ ਕੇ ਹਮਲਾ ਕੀਤਾ। ਉਹਨਾਂ ਨੇ ਠਾਣੀ ਸੀ ਕਿ ਉਹ ਹਵੇਲੀ ਵਾਲਿਆਂ ਦੇ ਤੋਹ ਉਡਾ ਦੇਣਗੇ। ਉਹਨਾਂ ਨੇ ਬੰਦ ਘਰਾਂ ਦੇ ਜੰਦਰੇ ਮਰੋੜ ਛੱਡੇ ਸਨ। ਉਹਨਾਂ ਨੇ ਵੱਖੋ ਵੱਖ ਘਰ ਦੀ ਮਾਲਕੀ ਮਿੱਥ ਲਈ ਸੀ। ਕਦੇ ਕੋਈ ਰਾਤ ਬਰਾਤੀ ਹਵੇਲੀ ਤੋਂ ਲਹਿੰਦਾ, ਭੂਰੋ ਪਿੰਡ ਵਿੱਚ ਪਈ ਹੋਈ ਉਹਦੀ ਲਾਸ਼ ਵੇਖ ਲੈਂਦੀ। ਇੱਕ ਦਿਹਾੜੇ ਕਿਵੇਂ ਨਾ ਕਿਵੇਂ ਉਹਨਾਂ ਨੇ ਹਵੇਲੀ ਦੇ ਬੂਹੇ ਬਾਰੀਆਂ ਉੱਤੇ ਤੇਲ ਪਾ ਲਿਆ ਸੀ। ਤੇਲ ਨਾਲ ਭਿੱਜੀਆਂ ਹੋਈਆਂ ਬਾਰੀਆਂ ਨੂੰ ਉਹਨਾਂ ਨੇ ਝਵਾਤੀ ਲਾ ਲਈ ਸੀ। ਜਦੋਂ ਹਿੰਦੂ ਮਿਲਟਰੀ ਦੇ ਟਰੱਕ ਉਹਨਾਂ ਦੇ ਪਿੰਡ ਵਿੱਚ ਆਏ, ਹਵੇਲੀ ਦੇ ਅੰਦਰੋਂ ਅੱਗ ਦੇ ਲਾਂਭਿਆਂ ਜਿਹੜੀਆਂ ਹੀ ਉੱਚੀਆਂ ਉੱਚੀਆਂ ਚੀਕਾਂ ਪਈਆਂ ਨਿਕਲਦੀਆਂ ਸਨ। ਜਦੋਂ ਮਿਲਟਰੀ ਨੇ ਅੱਗ ਬੁਝਾਈ, ਜਦੋਂ ਮਿਲਟਰੀ ਨੇ ਅੰਦਰੋਂ ਲੋਕੀ ਕੱਢੇ, ਹੌਂਕਦੇ ਤੇ ਧੁਖਦੇ ਲੋਕੀ ਉਹਨਾਂ ਨੇ ਲਾਰੀਆਂ ਵਿੱਚ ਬਿਠਾ ਲਏ। ਉਹਨਾਂ ਨੇ 3 ਅੱਧੇ ਸੜੇ ਹੋਏ ਬੰਦਿਆਂ ਨੂੰ ਕੱਢਿਆ, ਜਿਨ੍ਹਾਂ ਦੇ ਪਿੰਡੇ ਵਿੱਚੋਂ ਚਰਬੀ ਪਈ ਵਗਦੀ ਸੀ, ਜਿਨ੍ਹਾਂ ਦਾ ਮਾਸ ਅੱਗ ਵਿੱਚ ਭੁੱਜ ਭੁੱਜ ਕੇ ਹੱਡੀਆਂ ਨਾਲੋਂ ਵੱਖਰਾ ਲਮਕਦਾ ਪਿਆ ਸੀ। ਅਰਕਾਂ ਤੇ ਗੋਡਿਆਂ ਤੋਂ ਜਿਨ੍ਹਾਂ ਦਾ ਅੰਦਰਲਾ ਪਿੰਜਰ ਬਾਹਰ ਨੂੰ ਨਿਕਲਿਆ ਹੋਇਆ ਸੀ। ਲਾਰੀਆਂ ਵਿੱਚ ਲੋਕਾਂ ਦੇ ਬਹਿੰਦਿਆਂ ਬਹਿੰਦਿਆਂ ਹੀ ਉਹਨਾਂ ਤਰੇਵਾਂ ਨੇ ਜਾਨ ਤੋੜ ਦਿੱਤੀ ਸੀ। ਉਹਨਾਂ ਦੀਆਂ ਲਾਸ਼ਾਂ ਨੂੰ ਉੱਥੇ ਹੀ ਭੁੰਜੇ ਸੁੱਟ ਕੇ ਲਾਰੀਆਂ ਤੁਰ ਪਈਆਂ ਸਨ। ਉਹਨਾਂ ਦੇ ਘਰ ਵਾਲੇ ਚੀਕਦੇ ਰਹਿ ਗਏ ਸਨ, ਪਰ ਮਿਲਟਰੀ ਕੋਲ ਉਹਨਾਂ ਨੂੰ ਸਾੜਨ ਫੂਕਣ ਦਾ ਵੇਲ ਨਹੀਂ ਸੀ। ਭੂਰੋ ਹੋਰਾਂ ਦਾ ਪਿੰਡ ਸੱਖਣਾ ਹੋ ਗਿਆ ਸੀ। ਪਰਾਈ ਕੌਮ ਦਾ ਕੋਈ ਵੀ ਬੰਦਾ ਬਾਕੀ ਨਹੀਂ ਸੀ ਰਿਹਾ। ਸਿਰਫ 3 ਸੜੀਆਂ ਹੋਈਆਂ ਲਾਸ਼ਾਂ ਹਵੇਲੀ ਦੇ ਅੱਗੇ ਪਈਆਂ ਹੋਈਆਂ ਸਨ, ਜਿਨ੍ਹਾਂ ਦੇ ਪਿੰਜਰਾਂ ਉੱਤੇ ਰਹਿ ਹੋਏ ਮਾਸ ਨੂੰ 2 ਦਿਨਾਂ ਵਿੱਚ ਹੀ ਪਿੰਡ ਦੇ ਕੁੱਤਿਆਂ ਕਾਵਾਂ ਨੇ ਲਾਹ ਲਿਆ ਸੀ। ਪਿੰਜਰ ਦੇ ਪਿੰਜਰ ਅਜੇ ਵੀ ਅੱਧੀ ਸੜੀ ਹੋਈ ਹਵੇਲੀ ਦੇ ਸਾਹਮਣੇ ਪਏ ਹੋਏ ਸਨ। ਭੂਰੋ ਦੀਆਂ ਦੋਹਾਂ ਅੱਖਾਂ ਵਿੱਚ ਜਿਵੇਂ ਕਿਸੇ ਨੇ ਸ਼ੀਸ਼ੇ ਦੀਆਂ ਕੰਕਰਾਂ ਪਾ ਦਿੱਤੀਆਂ ਹੋਣ।
ਇੱਕ ਦਿਨ ਭੂਰੋ ਨੇ ਤੱਕਿਆ 10-12 ਮਨਚਲੇ ਜਿਹੇ ਮੁੰਡੇ ਇੱਕ ਨੰਗੀ ਜਵਾਨ ਕੁੜੀ ਨੂੰ ਆਪਣੇ ਅੱਗੇ ਲਾ ਕੇ ਦੋਹਾਂ ਹੱਥਾਂ ਨਾਲ ਢੋਲ ਢਮੱਕੇ ਵਜਾਉਂਦੇ ਉਹਦੇ ਪਿੰਡ ਕੋਲੋਂ ਲੰਘ ਗਏ ਸਨ। ਪਤਾ ਨਹੀਂ ਕਿਹੜੇ ਪਿੰਡੋਂ ਆਏ ਤੇ ਕਿਹੜੇ ਪਿੰਡ ਚੱਲੇ ਸਨ। ਭੂਰੋ ਨੂੰ ਇਹੋ ਹੀ ਲੱਗਦਾ ਜਿਵੇਂ ਇਸ ਦੁਨੀਆ ਵਿੱਚ ਜਿਉਣਾ ਹੀ ਹਰਾਮ ਹੈ, ਇਸ ਜੱਗ ਵਿੱਚ ਧੀ ਦਾ ਜੰਮਣਾ ਹੀ ਹਰਾਮ ਹੈ। ਉਸੇ ਸ਼ਾਮ ਨੂੰ ਭੂਰੋ ਨੇ ਗੰਨਿਆਂ ਦੇ ਖੇਤ ਵਿੱਚ ਲੁਕੀ ਹੋਈ ਇੱਕ ਜਵਾਨ ਕੁੜੀ ਤੱਕੀ, ਜਿਹਨੂੰ ਰਾਤ ਦੇ ਘੁੱਪ ਹਨੇਰੇ ਵਿੱਚ ਉਹ ਆਪਣੇ ਘਰ ਲੈ ਆਈ। ਉਸ ਕੁੜੀ ਨੇ ਭੂਰੋ ਨੂੰ ਦੱਸਿਆ ਕਿ ਨਾਲ ਦੇ ਪਿੰਡ ਵਿੱਚ ਇੱਕ ਕੈਂਪ ਬਣਿਆ ਸੀ, ਜਿੱਥੇ ਪਿੰਡ ਦੇ ਹਿੰਦੂ ਇਕੱਠੇ ਹੋ ਕੇ ਆਪਣੀ ਵਾਰੀ ਪਈ ਉਡੀਕਦੇ ਸਨ ਕਿ ਮਿਲਟਰੀ ਉਹਨਾਂ ਨੂੰ ਇੱਥੋਂ ਕੱਢ ਕੇ ਪਰਲੇ ਪਾਸੇ ਹਿੰਦੁਸਤਾਨ ਲੈ ਜਾਏਗੀ। ਇਸ ਪਾਸੇ ਦੀ ਫੌਜ ਕੈਂਪ ਦੀ ਰਾਖੀ ਕਰਨੀ ਸੀ, ਪਰ ਰੋਜ਼ ਰਾਤ ਨੂੰ ਕੁਝ ਮੁਸਲਮਾਨ ਆ ਕੇ ਚੋਰੀ ਚੱਪੀ ਕੈਂਪ ਦੀਆਂ ਜਵਾਨ ਕੁੜੀਆਂ ਚੁੱਕ ਕੇ ਲੈ ਜਾਂਦੇ ਸਨ ਤੇ ਦੂਸਰੀ ਭਲਕ ਸਵੇਰ ਸਾਰ ਵਾਪਸ ਛੱਡ ਜਾਂਦੇ ਸਨ। ਉਸ ਕੁੜੀ ਨੇ ਭੂਰੋ ਨੂੰ ਦੱਸਿਆ ਕਿ ਪੂਰੀਆਂ 9 ਰਾਤਾਂ ਹੋ ਗਈਆਂ ਸਨ ਉਸ ਨੂੰ ਰੋਜ਼ ਰਾਤੀ ਨਵੇਂ ਤੋਂ ਨਵੇਂ ਲੋਕਾਂ ਦੇ ਘਰ ਵਿੱਚ ਜਾਣਾ ਪੈਂਦਾ ਸੀ। ਅੱਜ ਤੋਂ ਪਿਛਲੀ ਰਾਤ ਉਹ ਕਿਵੇਂ ਨਾ ਕਿਵੇਂ ਆਪਣੇ ਲਿਜਾਣ ਵਾਲੇ ਨੂੰ ਧੋਖਾ ਦੇ ਕੇ ਨੱਸ ਆਈ ਸੀ। ਨੱਸਦੀ ਉਹ ਇਸ ਪਿੰਡ ਆ ਪਹੁੰਚੀ ਸੀ। ਜਦੋਂ ਸਵੇਰ ਦਾ ਚਾਨਣ ਫੁੱਟ ਪਿਆ ਸੀ, ਉਹਨੂੰ ਪਤਾ ਨਹੀਂ ਸੀ ਲੱਗਦਾ ਉਹ ਕਿੱਥੇ ਜਾਵੇ। ਉਹ ਦਿਨ ਦਾ ਸਾਰਾ ਵੇਲਾ ਕਮਾਦ ਵਿੱਚ ਦੜ ਵੱਟ ਕੇ ਭੁੱਖੀ ਪਈ ਰਹੀ ਸੀ। ਭੂਰੋ ਸੁਣ ਕੇ ਬੌਂਤਰ ਗਈ ਸੀ। ਉਸ ਕੋਲੋਂ ਸੁਣ ਨਾ ਹੁੰਦਾ, ਉਸ ਕੋਲੋਂ ਮਨ ਨਾ ਹੁੰਦਾ। ਭੂਰੋ ਨੇ ਕੁੜੀ ਨੂੰ ਪਿਛਲੇ ਅੰਦਰ ਪਾ ਲਿਆ। ਉਸ ਅੰਦਰ ਉਹਨਾਂ ਦੀ ਕਣਕ ਪਈ ਹੋਈ ਸੀ। ਮੱਝ ਦਾ ਵੰਡ ਵੜੇਵਾਂ ਪਿਆ ਹੋਇਆ ਸੀ। ਦੂਸਰੇ ਦਿਹਾੜੇ 2 ਬੰਦੇ ਭੌਂਦੇ ਆਏ। ਸਾਰੇ ਪਿੰਡ ਕੋਲੋਂ ਉਹਨਾਂ ਨੇ ਪੜਤਾਲਿਆ ਕਿ ਕਿਸੇ ਨੇ ਇੱਕ ਕੁੜੀ ਤੱਕੀ ਹੈ। ਉਹ ਪਿੰਡ ਦੇ ਵਿਹੜਿਆਂ ਸਹੇੜਿਆਂ ਵਿੱਚ ਵੀ ਤਾਕ ਝਾਕ ਗਏ, ਪਰ ਕੁੜੀ ਦੀ ਸੂਹ ਕਿਸੇ ਨੂੰ ਨਾ ਲੱਭੀ। ਭੂਰੋ ਨੂੰ ਪਤਾ ਨਹੀਂ ਸੀ ਲੱਗਦਾ ਕਿ ਹੁਣ ਵੀ ਇਸ ਧਰਤੀ ਵਿੱਚੋਂ ਕਣਕ ਦੇ ਉਸੇ ਤਰ੍ਹਾਂ ਸੁਨਹਿਰੀ ਸਿੱਟੇ ਨਿਕਲਣਗੇ ਜਿਸ ਧਰਤੀ ਦੇ ਹੇਠੋਂ ਉੱਤੇ ਮਨੁੱਖਾਂ ਦਾ ਲਹੂ ਜੰਮ ਗਿਆ ਹੋਇਆ ਸੀ। ਕੀ ਇਸ ਧਰਤੀ ਵਿੱਚ ਮੱਕੀ ਦੇ ਸਿੱਟਿਆਂ ਵਿੱਚੋਂ ਉਸ ਤਰ੍ਹਾਂ ਖੁਸ਼ਬੂ ਨਿਕਲੇਗੀ ਜਿਸ ਦੀਆਂ ਵੱਟਾਂ ਉੱਤੇ ਮੁਰਦੇ ਪਏ ਸੜਦੇ ਸਨ? ਕੀ ਇਹ ਤਰੀਮਤਾਂ ਇਹਨਾਂ ਮਰਦਾਂ ਵਾਸਤੇ ਫੇਰ ਵੀ ਪੁੱਤਰ ਜੰਮਣਗੀਆਂ ਜਿਨ੍ਹਾਂ ਨੇ ਇਹਨਾਂ ਤਰੀਮਤਾਂ ਦੀਆਂ ਆਪਣੀਆਂ ਤਰੀਮਤਾਂ ਭੈਣਾਂ ਨੂੰ ਇਸ ਤਰ੍ਹਾਂ ਰੋਲਿਆ ਸੀ? ਭੂਰੋ ਦੇ ਪਿੰਡ ਅੱਗੇ ਇੱਕ ਲੰਘਦਾ ਕਾਫਲਾ ਆਇਆ। ਲੋਕੀ ਹੇੜਾਂ ਦੇ ਹੇੜ ਪੈਦਲ ਪਏ ਤੁਰਦੇ ਸਨ। ਲੋਕਾਂ ਨੇ ਇੱਕ ਗੱਡੇ ਵਿੱਚੋਂ ਬਾਲਾਂ ਦੇ ਬਾਲ ਤੋੜੇ ਹੋਏ ਸਨ। ਥੋੜ੍ਹੇ ਜਿਹੇ ਸਿਪਾਹੀ ਲੋਕਾਂ ਦੇ ਅੱਗੇ ਸਨ, ਕੁਝ ਲੋਕਾਂ ਦੇ ਪਿੱਛੇ ਸਨ। ਲੋਕਾਂ ਦੀਆਂ ਅੱਖਾਂ ਲੱਥੀਆਂ ਹੋਈਆਂ ਸਨ। ਰਾਵਾਂ ਦਾ ਘੱਟਾ ਉੱਡ ਕੇ ਭੈੜੀ ਕਿਸਮਤ ਵਾਂਗਣ ਉਹਨਾਂ ਦੇ ਮੂੰਹ ਸਿਰ ਉੱਤੇ ਪਿਆ ਹੋਇਆ ਸੀ। ਕਾਫਲੇ ਨੂੰ ਉਹ ਰਾਤ ਭੂਰੋ ਹੋਰਾਂ ਦੇ ਪਿੰਡ ਆਈ। ਭੂਰੋ ਦਾ ਜੀ ਥਾਵੇਂ ਨਾ ਪਵੇ। ਭੂਰੋ ਨੂੰ ਇੱਕੋ ਗੱਲ ਸੁੱਝੇ ਕਿ ਸੜਕ ਰਤੋਵਾਲ ਵੱਲੋਂ ਆਉਂਦੀ ਹੈ ਤੇ ਕਾਫਲੇ ਵਿੱਚ ਉਹਦਾ ਰਾਮਚੰਦ ਹੋਣਾ ਹੈ। ਇੱਕ ਆਖਰੀ ਮੇਲਾ, ਬਸ ਇੱਕ ਵਾਰੀ, ਆਖਰੀ ਵਾਰੀ। ਉਸ ਤੋਂ ਬਾਅਦ ਕਦੇ ਉਸਨੇ ਉਹਦੀ ਸ਼ੈ ਨਹੀਂ ਸੁਣਨੀ। ਉਸ ਤੋਂ ਬਾਅਦ ਉਸਨੂੰ ਕਦੇ ਉਸ ਪਿੰਡ ਦੀ ਵਾਹ ਨਹੀਂ ਆਉਣੀ। ਕਾਫਲੇ ਵਾਲੇ ਬਚੇ ਖੁਚੇ ਗਹਿਣੇ ਤੇ ਰੁਪਈਏ ਦੇ ਕੇ ਰਾਹ ਦੇ ਪਿੰਡਾਂ ਕੋਲੋਂ ਅੰਨ ਦਾਣਾ ਮੁੱਲ ਲੈਂਦੇ ਸਨ। ਪਿੰਡਾਂ ਵਿੱਚੋਂ ਕੁਝ ਮਰਦ ਤਰੀਮਤਾਂ ਜਾ ਕੇ ਉਹਨਾਂ ਨਾਲ ਸੌਦਾ ਕਰ ਲੈਂਦੇ ਸਨ ਤੇ ਪਹਿਰੇ ਵਾਲੇ ਸਿਪਾਹੀਆਂ ਦੀ ਦੇਖ ਰੇਖ ਵਿੱਚ ਸੋਨੇ ਦੇ ਭਾਅ ਆਪਣਾ ਮੱਕੀ ਬਾਜਰਾ ਵੇਚ ਲੈਂਦੇ ਸਨ। ਇਸੇ ਭੱਜ ਭੂਰੋ ਨੇ ਕਾਫਲੇ ਉੱਤੇ ਨਜ਼ਰ ਮਾਰੀ। ਭੂਰੋ ਨੇ ਕਾਫਲੇ ਵਿੱਚ ਬੈਠੇ ਹੋਏ ਰਾਮਚੰਦ ਨੂੰ ਵੇਖਿਆ। ਰਾਮਚੰਦ ਨੇ ਰਤੋਵਾਲ ਦੀਆਂ ਪੈਲੀਆਂ ਵਿੱਚ ਖਲੋਤੀ ਅਥਰੂਆਂ ਨਾਲ ਭਿੱਜੇ ਹੋਏ ਮੂੰਹ ਵਾਲੀ ਭੂਰੋ ਨੂੰ ਮੂੰਹ ਪਛਾਣ ਲਿਆ। ਰਤੋਵਾਲ ਦੀਆਂ ਪੈਲੀਆਂ ਵਿੱਚ ਭੂਰੋ ਦਾ ਮੂੰਹ ਭੂਰੋ ਦੇ ਡੁੱਲਦੇ ਗੱਚ ਨੇ ਬੰਨ੍ਹਿਆ ਹੋਇਆ ਸੀ ਤੇ ਅੱਜ ਭੂਰੋ ਦਾ ਮੂੰਹ ਕੋਲ ਖਲੋਤੇ ਪਹਿਰੇ ਦੇ ਸਿਪਾਹੀਆਂ ਨੇ ਬੰਨ੍ਹਿਆ ਹੋਇਆ ਸੀ। ਭੂਰੋ ਕੁਝ ਕਹਿ ਨਾ ਸਕੀ। ਤੁਹਾਨੂੰ ਅੰਨਦਾਣਾ ਲੋੜੀਂਦਾ ਹੋਵੇਗਾ? ਫਿਰ ਭੂਰੋ ਨੇ ਰਾਮਚੰਦ ਵੱਲ ਮੂੰਹ ਕਰਕੇ ਆਖਿਆ। ਹਾਂ। ਰਾਮਚੰਦ ਦੀ ਅੱਖ ਭੂਰੋ ਦੇ ਮੂੰਹ ਤੋਂ ਪਰਾਂ ਨਹੀਂ ਸੀ ਹੁੰਦੀ। ਸ਼ਾਇਦ ਅਜੇ ਵੀ ਉਹ ਪਛਾਣਦਾ ਪਿਆ ਸੀ। ਚੰਗਾ, ਮੁੱਲ ਤਿਆਰ ਰੱਖਣਾ, ਮੈਂ ਰਾਤੀਂ ਅਪੜਾ ਜਾਵਾਂਗੀ। ਕੋਲ ਖਲੋਤੇ ਹੋਏ ਸਿਪਾਹੀ ਵੱਲ ਵੇਖ ਕੇ ਭੂਰੋ ਨੇ ਰਾਮਚੰਦ ਵੱਲ ਵੇਖਿਆ ਤੇ ਮੁੜ ਆਈ। ਭੂਰੋ ਨੇ ਰਸ਼ੀਦੇ ਨੂੰ ਕਿਹਾ ਕਿ ਘਰ ਵਿੱਚ ਛੁਪੀ ਹੋਈ ਕੁੜੀ ਨੂੰ ਉਹਨੇ ਕਾਫਲੇ ਵਿੱਚ ਰਲਾਉਣਾ ਸੀ ਤੇ ਭੂਰੋ ਆਟੇ ਤੇ ਮਿੱਟੀ ਦੇ ਕੁੱਜੇ ਵਿੱਚ ਪਏ ਹੋਏ ਘਿਓ ਦੀ ਗੰਢ ਬੰਨ੍ਹ ਕੇ ਤੇ ਕੁੜੀ ਨੂੰ ਨਾਲ ਲੈ ਕੇ ਰਾਤ ਦੇ ਹਨੇਰੇ ਵਿੱਚ ਸੁੱਤੇ ਪਏ ਕਾਫਲੇ ਵੱਲ ਚਲੀ ਗਈ। ਸਾਰੀ ਦਿਹਾੜ ਤੁਰ ਕੇ ਲੋਕੀ ਤਰੁੱਟੇ ਪਏ ਸਨ। ਹਰ ਵੇਲੇ ਦਾ ਖਤਰਾ ਭਾਵੇਂ ਉਹਨਾਂ ਦੇ ਸਿਰ ਉੱਤੇ ਚਾਮ ਚਿੱਠਾ ਵਾਕੁਰ ਲਟਕਦਾ ਪਿਆ ਸੀ, ਪਰ ਫਿਰ ਵੀ ਲੋਕੀ ਘੋੜੇ ਵੇਚ ਕੇ ਸੁੱਤੇ ਪਏ ਸਨ। ਮੈਂ ਰਾਤੀ ਅਪੜਾ ਜਾਵਾਂਗੀ। ਰਾਮਚੰਦ ਦੇ ਕੰਨਾਂ ਵਿੱਚ ਭੂਰੋ ਦੀ ਆਵਾਜ਼ ਤਰਕਾਲਾਂ ਵੇਲੇ ਦੀ ਹੀ ਗੂੰਜਦੀ ਪਈ ਸੀ। ਰਾਮਚੰਦ ਰਾਤ ਦੇ ਸੁੰਨ ਹਨੇਰੇ ਵਿੱਚ ਕਿਸੇ ਦੇ ਪੈਰਾਂ ਦੀਆਂ ਬਿੜਕਾਂ ਪਿਆ ਲੈਂਦਾ ਸੀ। ਪਹਿਰੇ ਦੇ ਸਿਪਾਹੀ ਫਿਰ ਤੁਰ ਕੇ ਪਹਿਰਾ ਪਾਈ ਦਿੰਦੇ ਸਨ। ਜਦੋਂ ਭੂਰੋ ਪੱਬਾਂ ਦੇ ਭਾਰ ਤੁਰ ਕੇ ਕਾਫਲੇ ਵਿੱਚ ਆ ਰਲੀ, ਰਾਮਚੰਦ ਦੇ ਅੱਗੇ ਉਹਨੇ ਸਿਰ ਦੀ ਗੰਢ ਰੱਖੀ ਤੇ ਨਾਲ ਕੁੜੀ ਨੂੰ ਬਿਠਾ ਦਿੱਤਾ। ਤੂੰ ਭੂਰੋ ਹੀ ਹੈ ਨਾ? ਰਾਮਚੰਦ ਨੇ ਅੱਜ ਵੀ ਰਤੋਵਾਲ ਦੀਆਂ ਪੈਲੀਆਂ ਵਾਲਾ ਸਵਾਲ ਕੀਤਾ। ਅਜੇ ਵੀ ਕੁਝ ਪੁੱਛਣਾ ਬਾਕੀ ਹੈ? ਅੱਜ ਭੂਰੋ ਨੇ ਇੱਕ ਨਿਹੋਰੇ ਨਾਲ ਆਖਿਆ। ਇਹ ਭੂਰੋ ਦੀ ਸਾਰੀ ਜ਼ਿੰਦਗੀ ਵਿੱਚ ਉਹਦੇ ਨਾਲ ਪਹਿਲਾ ਤੇ ਆਖਰੀ ਉਲਾਂਭਾ ਸੀ। ਰਾਮਚੰਦ ਨੇ ਸਿਰ ਨੀਵਾਂ ਪਾ ਲਿਆ। ਮੇਰੇ ਮਾਂ ਪਿਓ ਦੀ ਕੋਈ ਖਬਰ? ਭੂਰੋ ਨੇ ਇੱਕ ਸਾਹ ਭਰ ਕੇ ਪੁੱਛਿਆ। ਉਹ ਤੇ ਜਦੋਂ ਦਾ ਵਿਆਹ ਕਰਕੇ ਗਏ ਨੇ ਮੁੜ ਨਹੀਂ ਪਰਤੇ। ਪਰ ਰਾਮਚੰਦ ਕਹਿੰਦਾ ਖਲੋ ਗਿਆ। ਵਿਆਹ? ਕਿਸ ਦਾ ਵਿਆਹ? ਭੂਰੋ ਨੂੰ ਸਮਝ ਨਹੀਂ ਸੀ ਪਈ। ਤੇਰੇ ਗੁਆਚ ਜਾਣ ਪਿੱਛੋਂ ਉਹਨਾਂ ਨੇ ਚੁਪਾਤੇ ਇੱਕ ਰਾਤ ਤੇਰੀ ਛੋਟੀ ਭੈਣ ਨਾਲ ਮੇਰੀਆਂ ਲਾਵਾਂ ਦਿੱਤੀਆਂ ਤੇ ਤੇਰੇ ਭਰਾ ਨਾਲ ਮੇਰੀ ਭੈਣ ਦੀਆਂ ਲਾਵਾਂ ਹੋਈਆਂ।
ਉਦੋਂ ਦੇ ਉਹ ਪਿੰਡ ਨਹੀਂ ਪਰਤੇ। ਅੱਜ ਕੱਲ੍ਹ ਵੀ ਸਿਆਮ ਰਹਿੰਦੇ ਨੇ। ਪਰ ਰਾਮਚੰਦ ਫੇਰ ਕਹਿੰਦਾ ਰੁਕ ਗਿਆ। ਮੇਰੀ ਭੈਣ ਤਾਂ ਤੇ ਉਹ ਵੀ ਕਾਫਲੇ ਵਿੱਚ ਹੋਣੀ ਹੈ। ਭੂਰੋ ਵਾਸਤੇ ਰਾਮਚੰਦ ਨਾਲ ਆਪਣੀ ਭੈਣ ਦੇ ਵਿਆਹ ਦੀ ਖਬਰ ਬਿਲਕੁਲ ਨਵੀਂ ਸੀ। ਨਹੀਂ, ਪਿਛਲੇ ਦਿਨਾਂ ਵਿੱਚ ਤੇਰਾ ਭਰਾ ਆਇਆ ਸੀ। ਉਹ ਆਪਣੀ ਤੀਵੀਂ ਨੂੰ ਪੇਕੇ ਛੱਡ ਗਿਆ ਸੀ ਅਤੇ ਭੈਣ ਨੂੰ ਪੇਕੇ ਲੈ ਗਿਆ ਸੀ। ਜੇ ਉਹ ਇੱਥੇ ਹੁੰਦੀ ਤਾਂ ਉਹ ਵੀ ਰਾਮਚੰਦ ਦੀਆਂ ਅੱਖਾਂ ਵਿੱਚੋਂ ਛਮ-ਛਮ ਅੱਥਰੂ ਢਹਿ ਪਏ। ਉਹ ਵੀ ਕੀ ਹੋਇਆ ਏ ਉਹਨੂੰ? ਭੂਰੋ ਨੂੰ ਸਮਝ ਨਹੀਂ ਸੀ ਪਈ। ਪਤਾ ਨਹੀਂ ਲੱਗਾ ਕਿਹੜੇ ਵੇਲੇ ਵੀ ਮੇਰੀ ਭੈਣ ਚੁੱਕੀ ਗਈ ਹੈ। ਘਰੋਂ ਨਿਕਲਣ ਲੱਗਿਆ ਨਾਲ ਸੀ ਮੈਂ ਬੁੱਢੀ ਮਾਂ ਨੂੰ ਪਿੱਠ 'ਤੇ ਚੁੱਕ ਕੇ ਕਾਫਲੇ ਵਿੱਚ ਰਲਿਆ ਵਾਂ। ਉਹ ਮੇਰੇ ਪਿੱਛੇ ਲੱਗੀ ਆਉਂਦੀ ਸੀ ਪਰ ਕਾਫਲੇ ਵਿੱਚ ਹੈ ਨਹੀਂ। ਰਾਮਚੰਦ ਨੇ ਉੱਚੇ ਨਿਕਲਦੇ ਸਾਹ ਨੂੰ ਰੋਕ ਕੇ ਆਖਿਆ। ਰਾਮਚੰਦ ਦੀਆਂ ਭੁੱਬਾਂ ਨਿਕਲ ਰਹੀਆਂ ਸਨ ਪਰ ਉਹਨੇ ਆਪਣੀ ਪੱਗ ਦਾ ਲੜਾ ਆਪਣੇ ਮੂੰਹ ਵਿੱਚ ਪਾ ਲਿਆ। ਮੇਰੀ ਮਾਂ ਪਿੱਟ ਕੇ ਨੀਲੀ ਹੋ ਗਈ ਹੈ, ਰਾਮਚੰਦ ਨੇ ਕਿਹਾ। ਭੂਰੋ ਦੀਆਂ ਆਂਦਰਾਂ ਇੱਕ ਵਲੇਟ ਖਾ ਕੇ ਇਕੱਠੀਆਂ ਹੋ ਗਈਆਂ। ਕਿਤੇ ਪਤਾ ਕਰੀ ਜੇ ਕੋਈ ਸੂਹ ਲੱਗ ਜਾਵੇ। ਖੌਰੇ ਮਰ ਗਈ ਹੈ ਕਿ ਜਿਉਂਦੀ? ਰਾਮਚੰਦ ਨੇ ਅਖੀਰੀ ਵਾਹ ਨਾਲ ਆਖਿਆ। ਆਂਦਰਾਂ ਵਿੱਚੋਂ ਉੱਠਦੀ ਪੀੜ ਨਾਲ ਭੂਰੋ ਕੋਲੋਂ ਬੋਲ ਨਾ ਹੋਇਆ। ਲਾਜੋ ਸ਼ਾਇਦ ਉਹਦਾ ਨਾਂ ਹੈ। ਭੂਰੋ ਨੂੰ ਪੁਰਾਣੀ ਯਾਦ ਆਈ। ਆਪਣੀ ਮੰਗਣੀ ਵੇਲੇ ਉਹਨੇ ਆਪਣੇ ਭਰਾ ਦੀ ਮੰਗੇਤਰ ਦਾ ਨਾਂ ਸੁਣਿਆ ਸੀ। ਆਹੋ, ਉਹਦੀ ਬਾਂਹ ਉੱਤੇ ਵੀ ਉਹਦਾ ਨਾਂ ਖੁਣਿਆ ਹੋਇਆ ਏ, ਰਾਮਚੰਦ ਦੱਸਦਾ ਪਿਆ ਸੀ। ਸਿਪਾਹੀ ਉਂਝ ਦੇ ਉਂਝ ਪਹਿਰਾ ਪਾਈ ਦਿੰਦੇ ਸਨ। ਸੁੱਤੇ ਪਏ ਲੋਕਾਂ ਵਿੱਚ ਬੈਠੇ ਹੋਏ ਰਾਮਚੰਦ ਤੇ ਭੂਰੋ ਹੌਲੀ ਹੌਲੀ ਗੱਲਾਂ ਪਏ ਕਰਦੇ ਸਨ। ਇਸ ਕੁੜੀ ਨੂੰ ਮੈਂ ਸੌਂਪਣਾ ਏ। ਇਹਨੂੰ ਆਪਣੇ ਕਾਫਲੇ ਵਿੱਚ ਲੈ ਜਾਓ। ਹਿੰਦੁਸਤਾਨ ਜਾ ਕੇ ਪਤਾ ਕਰਨਾ ਜੇ ਇਸ ਸ਼ੌਦੀ ਦੇ ਮਾਂ ਪਿਓ ਲੱਭ ਗਏ ਤਾਂ। ਭੂਰੋ ਨੇ ਕੁੜੀ ਦੀ ਬਾਂਹ ਰਾਮਚੰਦ ਨੂੰ ਫੜਾ ਦਿੱਤੀ। ਮੇਰਾ ਭਰਾ ਇੱਥੇ ਆਇਆ ਸੀ। ਜੇ ਮੈਂ ਕਦੇ ਉਹਨੂੰ ਇੱਕ ਵਾਰ ਵੇਖ ਸਕਦੀ। ਭੂਰੋ ਨੇ ਡਾਢਾ ਹਿਰਾਸ ਕੇ ਆਖਿਆ। ਪਿਛਲੇ ਦਿਨੀਂ ਜਦੋਂ ਛੱਤੋਆਣੀ ਦੀਆਂ ਤੁਹਾਡੀਆਂ ਪੈਲੀਆਂ ਵਿੱਚੋਂ ਅੱਗ ਲੱਗ ਗਈ ਸੀ, ਯਾਦ ਹੀ? ਰਾਮਚੰਦ ਕਹਿੰਦਾ ਪਿਆ ਸੀ। ਅੱਗ? ਹਾਂ, ਅੱਗ ਲੱਗ ਗਈ ਸੀ। ਕੀ ਇਹ ਸੱਚੀ ਗੱਲ ਸੀ ਕਿ ਮੇਰੇ ਭਰਾ ਨੇ ਉਹ ਅੱਗ ਲਾਈ ਸੀ? ਭੂਰੋ ਨੂੰ ਉਸ ਦਿਨ ਦਾ ਚੇਤਾ ਆ ਗਿਆ ਜਦੋਂ ਰਸ਼ੀਦੇ ਨੇ ਇੱਕ ਅਫਵਾਹ ਦੱਸੀ ਸੀ। ਹਾਂ, ਉਸੇ ਨੇ ਲਾਈ ਸੀ। ਤੇਰਾ ਤੇ ਉਹਨੂੰ ਪਤਾ ਨਹੀਂ ਸੀ ਕਿ ਕਿੱਥੇ ਰਹਿੰਦੀ ਹੈ। ਉਹਨੇ ਗੁੱਸੇ ਵਿੱਚ ਆ ਕੇ ਰਸ਼ੀਦੇ ਦੀਆਂ ਪੈਲੀਆਂ ਫੂਕ ਛੱਡੀਆਂ। ਭੂਰੋ ਨੂੰ ਇੱਕ ਹਿਰਖ ਆਇਆ। ਉਹਦਾ ਭਰਾ ਹੁਣ ਜਵਾਨ ਹੋ ਗਿਆ ਸੀ। ਉਹਦੇ ਦਿਲ ਵਿੱਚ ਭੈਣ ਦਾ ਬਦਲਾ ਜਾਗਦਾ ਪਿਆ ਸੀ। ਉਹਦੇ ਦਿਲ ਵਿੱਚ ਭੈਣ ਦੀ ਯਾਦ ਵਸਦੀ ਸੀ। ਨਾਲ ਹੀ ਭੂਰੋ ਨੂੰ ਸੱਜਰੀ ਹੋਣੀ ਚੇਤੇ ਆ ਗਈ। ਉਹਦੇ ਭਰਾ ਦੀ ਵਹੁਟੀ ਖੜੀ 'ਚ ਗਈ ਸੀ। ਉਸਨੇ ਜੋਰੀ ਚੁੱਕ ਲਈ ਸੀ। ਪਤਾ ਨਹੀਂ ਕਿਹੜੇ ਹਾਲ ਵਿੱਚ ਸੀ ਉਹ। ਉਹਦੇ ਰਾਮਚੰਦ ਦੀ ਭੈਣ। ਮੈਨੂੰ ਸਕੜਾਲੀ ਇੱਕ ਚਿੱਠੀ ਪਾਵਿਆ ਜੇ ਆਪਣਾ ਪਤਾ ਲਿਖਿਆ ਜੇ ਕੁਝ ਲਾਜੋ ਦਾ ਪਤਾ ਲੱਗਾ ਤਾਂ ਮੈਂ ਲਿਖ ਘੱਲਾਂਗੀ, ਭੂਰੋ ਕਹਿਣ ਲੱਗੀ। ਰਾਤ ਦਾ ਹਨੇਰਾ ਪਤਲਾ ਹੁੰਦਾ ਜਾਂਦਾ ਸੀ। ਸਿਪਾਹੀ ਕਾਫਲੇ ਵਾਲਿਆਂ ਨੂੰ ਜਗਾਉਣ ਲੱਗ ਪਏ। ਕਾਫਲੇ ਨੇ ਪੰਧ ਪੈਣਾ ਸੀ। ਭੂਰੋ ਉੱਠ ਖਲੋਤੀ। ਭੂਰੋ ਨੇ ਦੋਵੇਂ ਹੱਥ ਰਾਮਚੰਦ ਅੱਗੇ ਜੋੜੇ। ਭੂਰੋ ਕੋਲੋਂ ਕੁਝ ਬੋਲ ਨਾ ਹੋਇਆ। ਖਲੋਤੀ ਹੋਈ ਭੂਰੋ ਨੇ ਕਾਫਲੇ ਤੋਂ ਪੈਰ ਬਾਹਰ ਕੱਢਿਆ ਸੀ ਕਿ ਇੱਕ ਸਿਪਾਹੀ ਨੇ ਉਹਦੇ ਅੱਗੇ ਲਾਠੀ ਤਾਣ ਲਈ। ਤੂੰ ਕੌਣ ਹੈ? ਕਿੱਥੇ ਚੱਲੀ ਹੈ? ਮੈਂ ਦਾਣੇ ਵੇਚਣ ਆਈ ਸਾਂ। ਕਿੰਨੇ ਤੋਂ ਵੇਚੇ ਨੀ? ਪੈਸੇ ਵਿਖਾ, ਸਿਪਾਹੀ ਨੇ ਜ਼ੋਰ ਨਾਲ ਪੁੱਛਿਆ। ਭੂਰੋ ਨੇ ਬੁੱਕਲ ਵਿੱਚ ਹੱਥ ਕਰਕੇ ਆਪਣੀ ਚਾਂਦੀ ਦੀ ਬਾਂਕ ਲਾ ਲਈ ਅਤੇ ਸਿਪਾਹੀ ਨੂੰ ਵਿਖਾ ਕੇ ਭੂਰੋ ਨੇ ਝਪਦੇ ਪਿੰਡ ਵੱਲ ਪੈਣ ਦੀ ਕੀਤੀ। ਪਤਾ ਨਹੀਂ ਸਿਪਾਹੀ ਨੇ ਇਹ ਗੱਲ ਸੋਚੀ ਕਿ ਨਹੀਂ ਕਿ ਹਿੰਦੂ ਲੋਕ ਚਾਂਦੀ ਦੇ ਗਹਿਣੇ ਘੱਟ ਵੱਧ ਹੀ ਪਾਉਂਦੇ ਨੇ। ਇਹਨੇ ਦਾਣਿਆਂ ਦੇ ਬਦਲੇ ਚਾਂਦੀ ਦੀ ਬਾਂਕ ਇਹ ਕਿਹਦੇ ਕੋਲੋਂ ਲਈ?